बिस्मिल्लाहिर्रहमानिर्रहीम। मेरे तमाम कबूतर पर भाइयों को मेरी तरफ से अस्सलाम वालेकुम। तो प्यारे दोस्तों, आज काफ़ी दिनों बाद आप भाइयों से लाइव मुलाकात हो रही है, जिसकी वजह ये थी कि हम पंजाब लेवल के टूर्नामेंट करवा रहे थे, जिसमें सबसे पहले हमने जो टूर्नामेंट ऑर्गेनाइज किए वो थे चेतर के वनडे टूर्नामेंट। तीन वनडे टूर्नामेंट करवाए चेतर के, उसके बाद चेतर का तीन रोजा और पांच रोजा टूर्नामेंट करवाया। माशाल्लाह उनकी कामयाबी के बाद हम बड़े कबूतरों के टूर्नामेंट की तरफ आए और विसाख के वनडे करवाए, और विसाख के वनडे के बाद अब विसाख का तीन रोजा और पांच रोजा टूर्नामेंट अल्हम्दुलिल्लाह करवाया। आज पांच रोजा टूर्नामेंट की फाइनल प्रवास थी, पांचवी प्रवास। तो इसके बाद हमारा जो इरादा है वो इंशाल्लाह अल्लाह पाक के फजल से जेठ 2024 के वनडे टूर्नामेंट और तीन पांच सात और नौ और ग्यारह रोजा पंजाब लेवल के टूर्नामेंट्स इंशाल्लाह आप दोस्तों के तामल और दुआओं से करवाएंगे। क्योंकि आज हमारे किंग ऑफ पंजाब पांच रोजा टूर्नामेंट की फाइनल प्रवास थी, तो आप भाइयों को उसका कुछ गैर रस्मी सा रिजल्ट जो अभी तक सामने आ चुका है वो भी देंगे। और इसके साथ साथ कबूतर परवरी की एक सीनियर तरीन शख्सियत और कीमिया तरीके बादशाह, कबूतर उड़ाने में माहिर और बाजियां लगाने में और जीतने के कारीगर उस्ताद, उनसे भी मुलाकात करवाएंगे और इंशाल्लाह उनसे राज़ो नियाज की खूब बातें होंगी। सबसे पहले मैं आप भाइयों को अपने किंग ऑफ पंजाब पांच रोजा टूर्नामेंट की अपडेट दूंगा थोड़ी सी। तो रिजल्ट जो है ना, अभी तक जो गैर रस्मी रिजल्ट सामने आया है वो ये है कि हमारे पांच रोजा, हमारा जो तीन रोजा टूर्नामेंट था विसाख का, उसके चैंपियन करार पाए थे उस्ताद इम्तियाज हीरा छत सैयद मुनीर शाह और सैयद शाह साहब ऑफ जमालपुर सईदा गुजरात, और हमारे पांच रोजा टूर्नामेंट के चैंपियन भी करार पाए हैं जी उस्ताद इम्तियाज हीरा छत सैयद मुनीर शाह साहब और सैयद फुरम शाह साहब ऑफ जमालपुर सईदा गुजरात। सबसे पहले मैं सैयद बरादराम को बहुत बहुत मुबारकबाद देना चाहूंगा। माशाल्लाह अपनी तीन चार साल से सबका रवायात को बरकरार रखते हुए सैयद बरादराम ने बहुत ही अच्छे कबूतर दाए हैं और उनकी चैंपियन परफॉर्मेंस बरकरार रही है। जो जेठ 2023 का सीजन गुजरा है उसमें सैयद बरादरान की परफॉर्मेंस पूरी दुनिया से टकी छुपी नहीं है। पंजाब के जितने भी तीन रोजा टूर्नामेंट से वो उन्होंने विन किए, जितने पांच रोजा, चार रोजा, छह रोजा, सात रोजा, नौ रोजा तक तमाम पंजाब के टूर्नामेंट सैयद बरादरान ने विन किए थे, और उसी सबका रवायत को बरकरार रखते हुए और आगे बढ़ाते हुए सीजन 2024 की जो आगाज है वो भी एक बहुत अच्छी परफॉर्मेंस से हुआ है। तो माशाल्लाह सैयद बरादरान के जो पांच रोजा घंटे हैं उनकी तफसील कुछ यूं है कि पहले प्रवास में 90 घंटा 10 मिनट और 15 सेकंड के साथ पहले पोजीशन पर थे, दूसरी प्रवास में 74 घंटे 38 मिनट और 52 सेकंड के साथ पहली पोजीशन पर थे, और तीसरी प्रवास हमारे तीन रोजा टूर्नामेंट की जो फाइनल प्रवास थी उसमें 91 घंटे 51 मिनट और 51 मिनट और 37 सेकंड के साथ सैयद बरादरान ने तीन रोजा टूर्नामेंट विन किए। माशाल्लाह जब चौथी प्रवास हुई परसों वाली, उसमें 70 घंटे
8 मिनट और 40 सेकंड बैठे 5 कबूतरों के साथ। दो कबूतर आए हुए चौरासी घंटे 7 मिनट और 2 सेकंड, माशाल्लाह टोटल घंटे 4 तो 10 घंटे 56 सेकंड और 56 मिनट और 26 सेकंड के साथ पहली पोजीशन पर रहे, तो माशाल्लाह उनको बड़ी बड़ी मुबारकबाद। उसके बाद रनर अप और दूसरी पोजीशन के हमद जो प्लेयर है वो है चौधरी जैन असगर मत्ता साहब। माशाल्लाह चौधरी जैन असगर मत्ता साहब भी अपनी सबका पोजीशन को बरकरार रखते हुए दूसरे नंबर पर आए, चैंपियन खिलाड़ी हैं। मत्ता साहब को भी मेरी तरफ से बहुत बहुत मुबारक, हमारे बहुत प्यार करने वाले भाई हैं, अल्लाह पाक उनको सलामत रखे। इसके साथ ही जो अभी तक हमारे टूर्नामेंट में तीसरी पोजीशन है जी, वो है जी उस्ताद मलक सफदर कोटला एंड शहजादा मीर मलक अफजल कोटला साहब। माशाल्लाह जी मलक सफदर कोटला साहब के हमारे टूर्नामेंट में 378 घंटे 15 मिनट और 18 सेकंड है, ये तीसरी पोजीशन थी। और चौथी पोजीशन अभी तक हमारे टूर्नामेंट में है जी खलीफा रमीज भट्टी, जो कि उस्ताद आशिक हुसैन पार्टी से है, उस्ताद आशिक हुसैन साहब के शागिर्द हैं। उनकी छत है जी तसंबर आहिर ऑफ कड़ियां वाला, उनके जनाब हमारे टूर्नामेंट में है 358 घंटे 49 सेकंड 49 मिनट और 4 सेकंड। क्योंकि छतें हमारे टूर्नामेंट में थी 10-11 छतें थी, तो इसलिए हमने 4 इनाम रखे। ये था हमारा 5 रोजा टूर्नामेंट का रिजल्ट, और अब मैं अपने वादे के मुताबिक आपकी मुलाकात करवाऊंगा कबूतर परवरी के शहनशाह सीनियर तरीन उस्ताद बरबर सगीर पाको हिंद के पहले उस्ताद जनाब उस्ताद बाऊ हसन साहब, आप 79 वालों के शागिर्द मेरी मुराद उस्ताद शेख शकील आलम कराची वाले। माशाल्लाह जी उस्ताद जी की तरफ कैमरा करो जी। जी अस्सलाम वालेकुम उस्ताद जी, की हाल है? ठीक हो? सब तो पहले तुहाडे भाई फौत होए बड़े भाई शेख जहांगीर साहब, उन्हां दी तुहानूं ताज़ियत करदे आं, अल्लाह पाक उन्हां दी मगफरत फरमाए। में बहुत अफसोस होया, बहुत ही कीमती इंसान सन, अल्लाह दा बहुत अच्छे अल्लाह वाले बंदे सन, ते अल्लाह पाक उन्हां दी आखिरत दीआं मंजिलां आसान करे, जन्नत फिरदौस दी जगह। आमीन। ते तुहाडा बहुत शुक्रिया अदा करांगे कि तुसीं इस मसरूफियत ते दुख ते गम दी घड़ी ते बावजूद ਸਾਡੇ ਬਾਈਆਂ ਵਾਸਤੇ ਸਾਨੂੰ ਟਾਈਮ ਦਿੱਤਾ। ਕਿਉਂਕਿ ਕੁਛ ਅਰਸਾ ਪਹਿਲੇ ਤੂੰ ਤੁਹਾਡੇ ਸਾਡੀ ਇਹ ਮਤਲਬ ਇੱਕ ਗੱਲ ਚੱਲਦੀ ਪਈ ਸੀ, ਮੇਰਾ ਇਸਰਾਰ ਸੀ ਕਿ ਤੁਸੀਂ ਮੇਰੇ ਬਾਈਆਂ ਨੂੰ ਮੇਰੇ ਦੋਸਤਾਂ ਨੂੰ ਟਾਈਮ ਜ਼ਰੂਰ ਦਿਓ, ਤੇ ਤੁਹਾਡੀ ਮਿਹਰਬਾਨੀ ਹੈ ਸਾਹ ਜੀ, ਬੜੀ ਮਿਹਰਬਾਨੀ ਤੁਸੀਂ ਟਾਈਮ ਦਿੱਤਾ। ਅੱਛਾ ਜੀ ਮੈਂ ਸਭ ਤੋਂ ਪਹਿਲੇ ਉਹ ਸਵਾਲ ਕਰਾਂਗਾ ਜੇ ਸਾਰੇ ਮੇਰੇ ਵਿਰਾਸਤ ਕਰਦੇ ਹੋ ਕਿ ਸ਼ੋਕ ਕਦੋਂ ਤੂੰ ਕਰ ਦਿੱਤਾ? ਮੈਂ ਤਕਰੀਬਨ 13-12 ਸਾਲ ਮੈਂ ਸ਼ੋਕ ਸੈਂਟਰ ਨਾਲ 12-13 ਸਾਲ ਦੀ ਉਮਰ ਵਿੱਚ, ਮੇਰੀ 12-13 ਸਾਲ ਦੀ ਉਮਰ ਹੋ ਗਿਆ ਉਸ ਵਕਤ ਮੈਂ ਸ਼ੋਕ ਕਰਨਾ ਸ਼ੁਰੂ ਕੀਤਾ। ਸਹੀ ਹੋ, ਜਦੋਂ ਮੇਰੀ ਉਮਰ ਹੋਈ ਤਕਰੀਬਨ 16-17 ਸਾਲ ਦੀ, ਫਿਰ ਮੈਂ ਇਹਨਾਂ ਦਾ ਬਹੁਤ ਅੱਛਾ ਨੰਬਰ। ਠੀਕ ਹੋ। ਅੱਛਾ ਜਦੋਂ ਤੁਸੀਂ ਸ਼ਾਗਿਰਦ ਹੋਏ ਹੋ ਉਸਤਾਦੀ ਦਸਤਾਰ ਵੀ ਤੁਸੀਂ ਲਈ ਹੋਈ ਬਹੁ ਪਸੰਦ ਹੈ? ਉਸਤਾਦੀ ਵੀ ਆ ਉਹਨਾਂ ਦੀ, ਇਹ ਉਦੋਂ ਹੀ ਲਈ ਸੀ ਜਾਂ ਬਾਅਦ ਚ? ਫਿਰ ਸ਼ਾਗਿਰਦੀ ਕਰ ਲਈ ਸ਼ਾਗਿਰਦੀ ਤੋਂ ਬਾਅਦ ਹੀ ਲਈ। ਨਹੀਂ, ਕਿੰਨੀ ਦੇਰ ਬਾਅਦ? ਮੈਂ ਤਕਰੀਬਨ
6 ਸਾਲ 7 ਸਾਲ ਬਾਅਦ ਮਾਸ਼ਾਅੱਲਾਹ ਤੇ ਦਸਤਾਰ ਤੁਹਾਨੂੰ ਬਾਬੂ ਰਾਮਦੀ ਦਿੱਤੀ ਸੀ ਜਾਂ ਤੁਸੀਂ ਇਕਰਾਰ ਕੀਤਾ ਸੀ? ਮੈਂ ਇਕਰਾਰ ਨਹੀਂ ਕੀਤਾ ਸੀ, ਉਸ ਮੇਰੇ ਜਿਹੜੇ ਮਾਲਕ ਸੀ ਨਾ ਉਹ ਮੈਨੂੰ ਕਹਿੰਦੇ ਸੀ ਕਿ ਸਾਲ ਬਣ ਕੇ ਆਓ ਫਿਰ ਤੁਹਾਡੇ ਨਾਲ ਬਾਅਦ ਕਹਿੰਦੇ ਸੀ ਕਿ ਜਿਹੜੇ ਇੱਥੇ ਅੱਛੇ ਉਡਾਣ ਵਾਲੇ ਤਾਂ ਮੈਂ ਉਹਨਾਂ ਦੇ ਨਾਲ ਪਹੁੰਚਦਾ। ਮਾਸ਼ਾਅੱਲਾਹ ਤੇ ਫਿਰ ਮੈਂ ਵਿਕਾਸ ਦੇ ਨਾਲ ਗੱਲ ਕੀਤੀ ਕਿ ਮੈਂ ਇਹਨਾਂ ਨਾਲ ਕਿਉਂ ਕਰਦਾ ਹੈ ਜੀ ਜੀ, ਜੋ ਮੈਨੂੰ ਆਖਦੇ ਤੁਸੀਂ ਉਸਤਾਦ ਬਣੋਗੇ ਤਾਂ ਸਾਹ ਤੁਹਾਡੇ ਨਾਲ। ਵੈਰੀ ਗੁੱਡ। ਫਿਰ ਉਸਤਾਦ ਉਹਨਾਂ ਨੇ ਮਿਹਰਬਾਨੀ ਸੀ ਕਿ ਮੈਂ ਪਗੜੀ ਦਿੱਤੀ ਤੇ ਜੋੜ ਕੇ ਆਉਂਦਾ। ਅੱਛਾ, ਮੈਂ ਇੱਕ ਗੱਲ ਸੁਣੀ ਹੈ ਕਿ ਉਸਤਾਦ ਬਾਬੂ ਹਸਨ ਸਾਹਿਬ 79 ਦੇ ਜਿਹੜੇ ਨੇ ਜੀ, ਉਹ ਬਰੇ ਸਗੀਰ ਬਰੇ ਆਜ਼ਮ ਏਸ਼ੀਆ ਦੇ ਪਹਿਲੇ ਉਸਤਾਦ, ਪਹਿਲੇ ਉਸਤਾਦ, ਉਹਨਾਂ ਤੋਂ ਪਹਿਲੇ ਉਸਤਾਦ ਕੋਈ ਨਹੀਂ ਸੀ, ਕੋਈ ਨਹੀਂ ਉਸਤਾਦ। ਅੱਛਾ, ਦੋ ਤਿੰਨ ਸੁੱਤ 2 ਸਾਲਾਂ ਨੂੰ ਉਸ ਤੋਂ ਬਾਅਦ ਇੱਕ ਦੋ ਉਸਤਾਦ ਬਣੇ। ਠੀਕ ਹੋ ਗਿਆ। ਤੇ ਤੁਹਾਨੂੰ ਬਾਬੂ ਹੋਰਾਂ ਗੱਲ ਸੁਣਾਈ, ਬਾਬੂ ਹੋਰਾਂ ਗੱਲ ਸੁਣਾਈ। ਮਾਸ਼ਾ ਅੱਲਾਹ। ਅੱਛਾ, ਤੇ ਬਾਬੂ ਹੋਰਾਂ ਦੇ ਕਬੂਤਰਾਂ ਦੇ ਬਾਰੇ ਕੋਈ ਦੱਸੋ, ਕਿਹੜੇ ਕਬੂਤਰ ਉਹਨਾਂ ਬਣਾਏ ਸਨ? ਉਹਨਾਂ ਨੇ ਜੀ ਬਹੁਤ ਅੱਛੇ ਕਬੂਤਰ ਬਣਾਏ ਨੇ। ਜ਼ਿੰਦਗੀ ਦੇ ਵਿੱਚ ਅਗਰ ਇਨਸਾਨ ਕੋਈ ਅੱਛੇ ਕਬੂਤਰ ਦੀ ਤਲਾਸ਼ ਕਰਨਾ ਚਾਹੁੰਦਾ ਹੈ ਨਾ ਜੀ, ਉਹ ਮੰਦੇ ਕੋਲ ਕਬੂਤਰ ਲੈਣ ਅੱਛੇ ਦੋ ਤਿੰਨ ਨਸਲਾਂ ਹੈ ਨਾ। ਤਕਰੀਬਨ ਅਗਰ ਅੱਛਾ ਇਨਸਾਨ ਸਮਝਦਾਰ ਹੋਵੇ ਨਾ ਜੀ, ਨੰਦਰ ਤੋਂ ਸਬਕ ਹਾਸਲ ਕੀਤਾ ਨੂੰ ਵੇਖ ਕੇ ਨਾ ਜੀ, ਇਨਸ਼ਾਅੱਲਾ ਉਹ ਸਫਲ ਬਣੇ, ਸਮਝ ਸਕਦਾ ਹੈ ਕਬੂਤਰ ਇੰਜ ਦੇ ਹੋਣੇ ਚਾਹੀਦੇ, ਇੱਕ ਹੀ ਪਛਾਣ ਹੋਣੀ ਚਾਹੀਦੀ। ਵੈਰੀ ਗੁੱਡ। ਉਸ ਨੂੰ ਨਾ ਅਗਰ ਕੁਛ ਇਨਸਾਨ ਸਮਝਦਾਰ ਹੈ ਨਾ, ਉਹਨੂੰ ਵੇਖ ਕੇ ਨਾ ਕਬੂਤਰ ਬਾਗ ਬਣ ਜਾਂਦਾ। 79 ਵਾਲਿਆਂ ਦੇ ਜਿਹੜੇ 79 ਵਾਲਿਆਂ ਦੇ ਕਬੂਤਰ ਦੇ ਅੱਛੇ। ਵਾਹ। ਅੱਛਾ, 79 ਵਾਲਿਆਂ ਦੇ ਕਿਹੜੀਆਂ ਕਿਹੜੀਆਂ ਨਸਲਾਂ ਮਸ਼ਹੂਰ ਹੋਈਆਂ ਨੇ? ਉਹਨਾਂ ਦਾ ਸਿਲੈਕਟਿਵ ਕਬੂਤਰ ਰਹਿਣ, ਗੁਚਾਲ ਕਬੂਤਰ ਰਹਿਣ, ਮੋਤੀਆਂ ਦੇ ਕਬੂਤਰ ਰਹਿਣ, ਉਮੋਸ ਕਬੂਤਰ ਉਹਨਾਂ ਦੇ ਮਸ਼ਹੂਰ ਹਨ। ਮਾਸ਼ਾਅੱਲਾ। ਤਕਰੀਬਨ ਬਹੁਤ ਸ਼ੌਕੀਨ ਜ਼ਿੰਦਗੀ ਦੇ ਵਿੱਚ ਐਸੇ ਫਕੀਰ ਦਰਵੇਸ਼ ਆਦਮੀ ਮੈਂ ਨਹੀਂ ਦੇਖਿਆ, ਕੋਈ ਲਾਲਚ ਨਹੀਂ, ਕਿਸੇ ਕਿਸਮ ਦੀ ਲਾਲਚ ਨਹੀਂ ਅੰਦਰ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਵਕਫ ਕਰ ਦਿੱਤੀ ਹੈ ਇਸ ਮਾਮਲੇ ਦੇ ਵਿੱਚ। ਕਬੂਤਰ ਬਾਜ਼ੀ ਦੇ ਵਿੱਚ ਕਿਆ ਬਾਤ, ਬਹੁਤ ਅੱਛੇ ਇਨਸਾਨ ਹਨ, ਅੱਲਾਹ ਉਹਨਾਂ ਨੂੰ ਜੰਨਤ ਅੱਗੇ ਦੋਸੇ ਜਗ੍ਹਾ ਦੇਵੇ, ਆਮੀਨ। ਉਹਨਾਂ ਨੇ ਸਾਨੂੰ ਕਬੂਤਰ ਦੇ ਮਤਲੇ ਉਹਨਾਂ ਦੇ ਸਭ ਤੋਂ ਛੱਤ 7 ਸਾਲ ਛੋਟੇ ਭਾਈ, ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਸਮਝਾਇਆ ਔਰ ਗਾਈਡ ਕੀਤਾ ਤੇ ਮੈਂ ਕੁਛ ਛੋਟਾ ਜਿਹਾ ਕਬੂਤਰ ਨੂੰ ਸਮਝਿਆ। ਇੱਕ ਜ਼ਬਰ ਸਾਹਿਬ ਸੀ ਤੇ ਇੱਕ ਲਾਹੌਰ ਦੇ ਉਸਤਾਦ ਫੀਰੋ ਸਾਹਿਬ ਸੀ, ਅੱਜ ਉਹ ਗੱਲ ਸੀ ਉਸਤਾਦ ਰਫੀਉਦੀਨ ਬਾਦਸ਼ਾਹ, ਉਹਨਾਂ ਕੋਲ ਮੈਂ ਕੁਛ ਥੋੜ੍ਹਾ ਜਿਹਾ ਸਿੱਖਿਆ। ਉਹ ਕੈਸੇ ਸ਼ੌਕੀਨ ਸਨ? ਅੱਛੇ ਸ਼ੌਕੀਨ ਸੀ, ਅਗਰ ਕਬੂਤਰ ਦੀ ਪਛਾਣ ਦੇ ਮੁਤਾਬਿਕ ਪੁੱਛਦੇ ਹੋ ਨਾ, ਡਾਕਟਰ ਜ਼ਫਰ ਸਾਹਿਬ ਔਰ ਉਸਤਾਦ ਫੀਰੋ ਸਾਹਿਬ, ਇਹਨਾਂ ਦੇ ਉੱਤੇ ਮੈਂ ਕੁਛ ਮੇਰੇ ਨਹੀਂ ਹੋਰ ਇਹਨਾਂ ਨੂੰ ਵੇਖਿਆ, ਜਿਤਨੇ ਕਬੂਤਰ ਦੇ ਮੁਤਾਬਿਕ ਉਹ ਸਨ ਸਮਝਾਉਂਦੇ ਸੀ, ਪੈਰ ਤੋਂ ਲੈ ਕੇ ਦਮ ਤਾਈਂ ਉਹ ਲੋਕ ਸਨ ਸਮਝਾਉਂਦੇ ਸੀ। ਐਸਾ ਗੱਲ ਹੈ ਕੋਈ ਉਸਤਾਦ ਜੀ ਸਾਨੂੰ ਵੀ ਦੱਸੋ ਨਾ, ਮੈਂ ਚਲੋ ਪੈਰ ਤੋਂ ਨਹੀਂ, ਮੈਂ ਨੋਕ ਤੋਂ ਸ਼ੁਰੂ ਕਰ ਸਾਂਗਿਆ ਜੀ, ਨੋਕ ਕਿਸ ਦੀ ਹੋਣੀ ਚਾਹੀਦੀ ਕਬੂਤਰ ਦੀ? ਜਿਹੜੀ ਕਬੂਤਰ ਜਿਸ ਕਿਸਮ ਦਾ ਨਸਬ ਉਹਦੀ ਹੁੰਦੀ ਨਾ, ਉਸ ਦੇ ਮੁਤਾਬਕ ਉਹਦੀ ਨੋਕ ਹੋਣੀ ਚਾਹੀਦੀ, ਉਹਦਾ ਹਾਂ ਉਹਦੇ ਡਾਕਨ ਵੀ ਹੋ ਸਕਦੇ ਹਨ। ਵੈਰੀ ਗੁੱਡ। ਉਹਦਾ ਕਲਰ ਦੇ ਮੁਤਾਬਕ, ਮਤਲਬ ਹੈ ਜੇ ਕਮੰਗਰ ਕਬੂਤਰ ਹੈ ਤੇ ਉਹਦੀ ਕਮੰਗਰ ਕਬੂਤਰਾਂ ਨੋਕ ਹੋਏ, ਨੋਕ ਜਿਸ ਤਰ੍ਹਾਂ ਬੁਝਾਲ ਕਬੂਤਰ ਹੈ ਜੀ ਜੀ, ਬੁਝਾਲ ਕਬੂਤਰ ਹੈ ਉਹਦੇ ਜਿਹੜੇ ਨਸਲੇ ਉਸਦਾ ਨਾ ਨਸਾਂ ਜੀ ਜੀ, ਉਹ ਲਵਾ ਉਸੇ ਕਬੂਤਰ ਦੇ ਇਸ ਤਰ੍ਹਾਂ ਲਕਸ਼ਮੀ ਨੇ ਮੁੱਢਾ ਹੈ। ਛੋਟੇ ਬੱਚੇ ਨੂੰ ਹੁੰਦੇ ਕਬੂਤਰ, ਛੋਟੇ ਬੱਚੇ ਪੀਲੇ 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 ਹੁੰਦੇ,
ਬੜੀ ਬਰੀਕੀ ਦੀ ਫਿਰ ਉਸ ਨੂੰ ਕਿ ਕੁਛ ਉਸਤਾਦ ਹਨ ਉਹ ਨਹੀਂ ਦੱਸ ਸਕਦੇ ਸਾਨੂੰ ਕਿਸ ਤਰ੍ਹਾਂ ਪਤਾ ਚੱਲ ਸੀ ਇੱਕ ਮਾਰਕੀਟ ਦੇ ਵਿੱਚ ਕਬੂਤਰ ਕੋਈ ਇਹੋ ਜਿਹਾ ਪਿਆ ਹੋਵੇ ਤੇ ਅਸੀਂ ਲੈ ਸਕੀਏ ਉਹ ਫਿਰ ਉਹਨਾਂ ਨੇ ਸਾਨੂੰ ਗਾਈਡ ਕੀਤਾ ਦੱਸਿਆ ਮੈਂ ਕਹਿੰਦਾ ਅੱਛੇ ਕਬੂਤਰ ਦੀ ਪਹਿਚਾਣ ਹੈ ਤੇ ਇਤਨਾ ਉਹਦਾ ਵੇਟ ਹੋਣਾ ਚਾਹੀਦਾ ਇਤਨਾ ਇਹਦਾ ਕੰਧ ਹੋਣਾ ਚਾਹੀਦਾ ਜੋੜਿਆਂ ਦੇ ਵਿੱਚ ਉਡਾਣ ਵਾਲੇ ਕਬੂਤਰ ਮੀਡੀਅਮ ਸਾਈਜ਼ ਹੋਣਾ ਚਾਹੀਦਾ ਇਸ ਤਰ੍ਹਾਂ ਹੋਣਾ ਚਾਹੀਦਾ ਅੱਛਾ ਖੂਨ ਅੱਛਾ ਕਬੂਤਰ ਬਾਲ ਅੱਛਾ ਕਬੂਤਰ ਇਹ ਹੋਣਾ ਜ਼ਰੂਰੀ ਸਭ ਤੋਂ ਪਹਿਲੇ ਕਬੂਤਰ ਅੱਛਾ ਹੋਣਾ ਜ਼ਰੂਰੀ ਕਬੂਤਰ ਹੋਣਾ ਵੀ ਅੱਛਾ ਹੈ ਤੇ ਅੱਛਾ ਉਸਤਾਦ ਹੋਣਾ ਵੀ ਜ਼ਰੂਰੀ ਹੈ ਅੱਛਾ ਘੋੜਾ ਔਰ ਅੱਛਾ ਜਾਗੀ ਵੀ ਚਾਹੀਦਾ ਬੇਸ਼ੱਕ ਬੇਸ਼ੱਕ ਅੱਛਾ ਉਸਤਾਦ ਜੀ ਨੋਕ ਤੋਂ ਗੱਲ ਮੈਂ ਅੱਗੇ ਚਲਾਉਣਾ ਪਰ ਅੱਖ ਕਬੂਤਰ ਦੀ ਕਿੰਦੀ ਹੋਵੇ ਅੱਖ ਕਬੂਤਰ ਦੇ ਮੁਤਾਬਕ ਉਹਦਾ ਸਾਇਕ ਹੁੰਦਾ ਹੈ ਅੱਖ ਦੇ ਵਿੱਚ ਕਮ ਅਜ਼ ਕਮ ਸ਼ਾਈਨਿੰਗ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਸੂਰਜ ਦੇ ਅੰਦਰ ਸੁਆਵਾ ਨਿਕਲਦੇ ਲਾਈਟ ਹੋਣੀ ਚਾਹੀਦੀ ਕੁਛ ਨਹੀਂ ਹੈ ਨਾ ਜਿਤਨੀ ਬਰੀਕ ਹੋਵੇ ਉਤਨਾ ਕਬੂਤਰ ਅੱਛਾ ਵੈਰੀ ਦੂਜੇ ਨੰਬਰ ਤੇ ਅੱਖ ਕਬੂਤਰ ਦੀ ਸਿਆਣਪ ਦੇ ਗਰ ਵਿਖਾਉਂਦੀ ਹੈ ਪਰ ਜਿਹੜਾ ਉਹਨੇ ਕਬੂਤਰ ਨੀ ਪਰਵਾਹ ਨਹੀਂ ਪਰ ਪਰਵਾਹ ਹੈ ਅੱਖ ਸਿਆਣਪ ਪਰਤੇ ਚਾਹੀਦੀ ਸ਼ਨਾਖਤ ਜਿਹੜੀ ਸ਼ਨਾਖਤ ਦੇ ਅੱਖ ਦੇ ਜੋ ਪਰ ਹੈ ਨਾ ਉਹ ਪਰਵਾਹ ਦੇ ਤੇ ਪਰ ਕਿੱਦਾਂ ਹੋਣਾ ਚਾਹੀਦਾ ਪਰ ਨੰਬਰ ਜੀ ਇਸ ਨੂੰ ਹੋਣਾ ਚਾਹੀਦਾ ਹੈ ਇੱਕ ਤਾਂ ਪਰ ਤੇ ਪਰ ਚੜੇ ਹੋਏ ਹੋਣਾ ਚਾਹੀਦਾ ਪਰ ਦੇ ਉੱਪਰ ਪਰ ਆਉਣਾ ਚਾਹੀਦਾ ਉਹਨੂੰ ਨੰਗੀਆਂ ਗਿਰੀਆਂ ਬਗਲ ਹੈ ਨਾ ਉਹ ਉੱਥੋਂ ਛੋਟੀਆਂ ਨਹੀਂ ਹੋਣੀਆਂ ਚਾਹੀਦੀਆਂ ਉੱਥੇ ਗੈਪ ਨਹੀਂ ਹੋਣਾ ਚਾਹੀਦਾ ਦੋ ਮਿਸ ਆਉਂਦਾ ਕਿ ਇੱਕ ਪੱਤਾ ਕਬੂਤਰ ਦਾ ਮਾਲੂਮ ਹੋਵੇ ਦੋ ਗਰਦਨ ਕਬੂਤਰ ਵੀ ਪਤਲੀ ਹੋਵੇ ਉਸ ਤੋਂ ਬਾਅਦ ਤੁਹਾਡਾ ਖੁਦਾ ਬਲਾ ਕਬੂਤਰ ਜਿਸਮ ਬੰਦਾ ਮਜ਼ਬੂਤ ਹੋਵੇ ਠੀਕ ਹੈ ਵੇਖੋਗੇ ਨਾ ਜੀ ਅੱਛਾ ਦੋਮ ਦਾ ਇੱਕ ਪੱਤਾ ਮਲੂਮ ਹੋਣਾ ਚਾਹੀਦਾ ਪੰਜਾਬ ਕਬੂਤਰ ਦਾ ਖੁੱਲਾ ਹੋਣਾ ਚਾਹੀਦਾ ਪੰਜਾਬ ਬਰੀਕ ਹੋਣਾ ਚਾਹੀਦਾ ਅੱਛਾ ਪੰਜਾਬ ਬਰੀਕ ਬਰੀਕ ਹੋਵੇ ਸਿਆਹ ਮਹਿਲ ਉਹਦਾ ਪੰਜਾ ਹੋਵੇ ਵਾਹ ਜੀ ਵਾਹ ਸਿਆਹੀ ਮਹਿਲ ਜਾਮਨੂ ਕਲਰ ਹਲਕਾ ਜਾਮਨੂ ਕਲਰ ਹੋ ਜਾਂਦਾ ਪੰਜਾਬ ਉਹਦਾ ਖੁਸ਼ ਹੋਣਾ ਚਾਹੀਦਾ ਖੁਸ਼ ਹੋਣਾ ਚਾਹੀਦਾ ਅੱਛਾ ਜਿਹੜਾ ਸਿਰ ਇੱਕ ਪੁੱਤਰ ਦਾ ਉਸਾਰ ਜੀ ਇਹਦੇ ਇਹਦੇ ਵੀ ਅਮੀਰ ਹੈ ਉਹ ਨਸਲਾਂ ਦੇ ਡਿਫਰੈਂਟ ਹੈ ਅੱਛਾ ਹਾਂ ਕੁਝ ਗੋਲ ਸਿਰ ਦੇ ਹੁੰਦੇ ਨੇ ਕੁਝ ਲੰਬੇ ਸਿਰ ਦੇ ਹੁੰਦੇ ਨੇ ਬਿਲਕੁਲ ਬਿਲਕੁਲ ਅੱਛਾ ਹਾਂ ਬੋਰਾ ਕਬੂਤਰ ਦਾ ਅੱਛਾ ਹੋਣਾ ਚਾਹੀਦਾ ਠੀਕ ਹੈ ਬੋਰਾ ਚੰਗਾ ਹੋਣਾ ਚਾਹੀਦਾ ਅੱਛਾ ਬਦਨ ਜਿਹੜਾ ਕਬੂਤਰ ਦਾ ਬਦਨ ਦਾ ਕੀ ਵਿੱਚ ਕੋਈ ਕਿਰਦਾਰ ਹੈ ਕਬੂਤਰ ਦਾ ਕਿਰਦਾਰ ਹੈ ਅੱਛਾ ਕਬੂਤਰ ਦਾ ਵੇਟ ਕਮ ਹੋਵੇ ਜੀ ਜੀ ਕਬੂਤਰ ਇਸ ਤਰ੍ਹਾਂ ਲੱਗੇ ਕਿ 2 ਕਿਲੋ ਦਾ ਗਰਦਨ ਪਤਲੀ ਹੋਣ ਦਾ ਕੀ ਕਮਾਲ ਹੈ ਜੀ ਅਗਰ ਗਰਦਨ ਪਤਲੀ ਹੈ ਨਾ ਤੇ ਉਸ ਕਬੂਤਰ ਨੂੰ ਬਹਿਜੀ ਆਸਾਨੀ ਨਾਲ ਨਹੀਂ ਪਕੜੇਗੀ ਅੱਛਾ ਉਹ ਜਲਦੀ ਨਾਲ ਉਹਨੂੰ ਵੇਖ ਲਵੇਗਾ ਔਰ ਆਪਣਾ ਗੱਲ ਛੋੜ ਕੇ ਤੇ ਦੂਰ ਚਲਾ ਜਾਵੇਗਾ ਵੈਰੀ ਗੁੱਡ ਵੈਰੀ ਗੁੱਡ ਔਰ ਆਸਾਨੀ ਹੋਵੇਗੀ ਉਹਨੂੰ ਬਾਹਰ ਲੱਗਿਆ ਨੇ ਬਿਲਕੁਲ ਉੱਡਣ ਲੱਗਿਆ ਨੇ ਗੰਦਰ ਦਾ ਪਤਲਾ ਹੋਣਾ ਜ਼ਰੂਰੀ ਅੱਛਾ ਹੈ ਅੱਛੇ ਕਬੂਤਰ ਦੀ ਪਹਿਚਾਣ ਹੈ ਠੀਕ ਹੋ ਗਿਆ ਗਰਦਨ ਹੈ ਹੋ ਗਈ ਦੋਮ ਇੱਕ ਪੱਤਾ ਹੋ ਗਿਆ ਪਰ ਦੇ ਉੱਤੇ ਪਰ ਚੜਿਆ ਹੋਇਆ ਹੋਵੇ ਹਾਂਜੀ ਬਸ ਇਹ ਹੋਏ ਪਰ ਹੋਣੇ ਚਾਹੀਦੇ ਨੇ ਹਾਂਜੀ ਜੋੜ ਮਜ਼ਬੂਤ ਹੋਣਾ ਚਾਹੀਦਾ ਕਬੂਤਰ ਦਾ ਅੱਡੀ ਅੱਛਾ ਲੰਬੀ ਥੋੜੀ ਹੋਣੀ ਚਾਹੀਦੀ ਹੈ
नहीं लंबी कितनी है, हड्डी होनी कितनी अरे चाहिए? लंबाई अगर ज्यादा ही भाई ये होनी तो है हड्डी तो रखी है, हाथ जो ना, किन्ने उंगला हड्डी हो? हाँ अभी तकरीबन 4 उंगलियां तो जावे ना, कम चार से कम। उंगला, हाँ वाह जी चार वाह, क्या उंगलियां होनी चाहिए। बात है, ठीक हो गया, चार उंगला हड्डी होनी चाहिए ओदी। तो जेड़े नसल है, नसल जी का की किरदार है जी कबूतर नसल दा? का किरदार है, सारा ब्लड का किरदार है, अच्छा नस्ल डिपेंड है, नस्ल हाँ अच्छी होनी जरूरी है, वाह जी वाह, पर नस्ल जरूरी है सब जरूरी तो। है, नस्ल होनी तो सारा कम होना है, नस्ल भाई। हाँ वेरी इंसान गुड होवे, परिंदा होवे, कोई ला लो, जी, हाँ कोई चीज जानवर ला लो, नस्ल से डिपेंड है। वेरी गुड अच्छा खून होना जरूरी है, तो वेरी गुड, अच्छा ब्लड होएगा अच्छा ते काम करेगा, काम अच्छा काम करेगा। करेगा। हाँ ठीक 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 क्या बात है उस्ताद जी, बढ़िया तुसी अच्छियां गल्लां कीतियां ने। हुण जी मैं ना थोड़ा जिहा टॉपिक चेंज करांगा, अच्छा रवांगा कबूतर परवरी दे विच, ठीक है। क्यों कि अज ना एक बड़ा अलमिया है, अजकल जी अलमिया उस्ताद जी है कि मेरे समेत हर उस्ताद नु ना शागिर्द करन दा बड़ा शौक है, ठीक शागिर्द ते उस्ताद फटाफट कर लैंदे ने, ठीक पर दसदे कोई नहीं, है समझांदे कोई नहीं, शागिर्दां नूं कोई गाइडेंस नहीं देंदे, इहदे ठीक मुतलक तुसीं की कहंदे हो? है। कि शिगिर नु कम से कम ना 10-12 साल शिगिर भी करनी चाहिए, अच्छा उन्हें समझना चाहिए। बिल्कुल दूजे नंबर से जब उस्ताद कबूतर उठाता पे ना, उसके कोल रहे तो समझे, वह प्रैक्टिकल जो करता है ना, वो वेखे सही है, दसन नाल उन्हें कोई पता नहीं लगेगा। अच्छा वो बच्चे साडे हैं नवे नवे पगड़ियां लेंदे ने, उन्होंने बड़ा शौक है, अलग दे भी नहीं जानते होंगे। उन्होंने फिर और अगे जाके की अपने शगिरदां नूं दसना है या की बुलाना है। दूजे नंबर से कुछ उस्तादां दी भी गलतियां हैं, जल्दी नाल उन्होंने पगड़ियां दे देंदे ने, उन्होंने फिर की कामयाबी देनी है, जिसका उन्होंने का किस और बच्चा। जेड़ा दूजे आप नहीं सीखे होया उन्हें अगू किसी नु की सिखाना है? नंबर कुछ ऐसे उस्ताद हैं उन्होंने आप में कोई नहीं सिवा पता, वो शगिरदों की गाइड करना, शगिर्द होंगे ही इलम सीखने वास्ते, बिल्कुल वो बंदे उन्होंने शगिरदों इलम सिखावे जिन्हों के कोल तालीम है हाँ या हाँ इसके मुतलक जानते बुझते, बिल्कुल वो उन्होंने शगिरदों में दसन। अगर कोई मुखालिफ भी, कोई मुखालिफ, जी जी कोई आदमी भी तो कबूतर अच्छे के मुतलक या उड़ान के मुतलक जी जी पूछना चाहता है तो उन्हें बड़ा सही मशवरा दे, क्योंकि अच्छा दुनिया नहीं आजकल उड़ान दे मुतलक तो उस्ताद जी उस्ताद अपने शागिर्दां नूं नहीं अजकल दसते पे? अच्छा नहीं दसते शगिर्द कामयाब ही तक होने, रिजल्ट आता भी नहीं पिया ना जी। जे अच्छे उस्ताद हैं तुम देख लो कि उन्होंने रिजल्ट कितना अच्छा आ रहा है, उन्होंने लोगों ने मेहनत की हुई है ना, वो अपने उस्तादा दिया काफी इज्जत करते हैं, इखलाक ना अदब ना बड़े पेश आते हैं, उस्तादा का दिल करता है ना शगिरदा नु देवी। शगिरद अगर अच्छा हो ना हाँ जी तो उस्ताद आपे उन्हें देता है, बिल्कुल भाई मेरा शगिरद इस काबिल है कि जी इन्हू मैं देवा, जी जे अगर शगिरद नहीं अच्छा तो फिर उस्ताद का दिल भी कोई नहीं करता। हाँ बिल्कुल दूजे नंबर से एक क्लास के एक टीचर 60 लड़का तालीम दे रहे हैं, जी जी उसके दो लड़के हैं जो फर्स्ट आते हैं, बिल्कुल, कोई टीचर होता कोई किताबा है कोई किताबा, उस्ताद वो कोई सिखा, वो स्कूल। हर चीज होता है, वो लड़कियां के बेच सलाहित हैं कि अपने उस्ताद जो दसते ना उसे तवज्जो देंगे ना, सुनाते जो खिदमत करते ना, उस्ताद बिल्कुल उस्ताद समझते ना, बड़े अदब ना उन्होंने गल करते ना,
وہ لوگ کامیاب ہوتے ہیں، جن کے اصول ہوتے ہیں نا، جن کے اصول نہیں ہیں وہ بے فضول ہوتے ہیں. آہا کیا بات، جن کے اصول نہیں نا ہوتے وہ بے فضول ہوتے ہیں. اچھا استاد یہ گل ہے، میں نا اکثر لوکاں کو سنیا کہ تسی جیڑا نا لوکاں دی راہنمائی تے گائیڈنس کافی ساری کردے ہو. ہاں جی، لوکاں نو دانا پانی اڑان دے متعلق، تیاری دے متعلق، سوال دے متعلق دستے رہندے ہو، تے اے کی اے دے بارے تسی کہندے ہو؟ تسی واقعی دستے ہو کہ ایویں بندے کہندے؟ نہیں جی، میرے کو اگر کوئی کچھ دینا تے میرے کو جو کچھ ہے نا جی میں انہاں نوں صحیح گائیڈ کرنا ایمانداری نا. اچھا، وہ لوگ دیندے نا جنہاں نوں اللہ پاک نے دتا ہوا ہے علم، بندنا چاہیے. جس کو دینا میں نہ کوئی نال قبر میں نہیں لے جانا، وہ سارے کو سکھ کے کوئی یہ ضروری نہیں کوئی سارے سامنے آ جانا ہے. اگر سارے سامنے بھی آنے تو اسی اپنا دفاع بھی رکھنے ہیں. اچھا، اسی اپنا دفاع رکھنے ہیں. ویری گڈ، تو باقی اچھا مشورہ دینے ہیں جی جی، مان چاہے مخالف بھی سارے کو پوچھے. واہ کیا بات، علم ہونا ضروری ہے، کہ دسنا بھی ہونا ضروری ہے تاکہ شوق بندے دنیا چند تک پہنچ گئی. باقی لوگ غلط بڑے پیچھے. اگر کوئی آدمی ایک خیش رکھ رہا ہے تو میرے نال رابطہ کرے، اچھے کبوتر دی پہچان واسطے، اڑان واسطے کچھ لوگ میں چاچو موبائل تے دیکھنا، ادھوریا گلاں دس دینا، انہوں نے کی سیکھنا ہے تے کی کرنا ہے وہ صحیح پتہ نہیں لگتا، صحیح گائیڈ انہوں نے نہیں کرتے. انہوں نے اپنے کول بٹھا کے انہوں نے صحیح طرح سمجھاو تاکہ شاگرد اسی واسطے ہوں تعلیم حاصل کرنے علم سیکھنے. ویری گڈ، ویری گڈ. اچھا استاد جی، اچھے استاد کا کام ہے انہوں نے گائیڈ کرنا. ہاں جی، میں ایک بار پھر ذرا نا اس لائن تو ہٹ کے ایک سوال کراں گا جی. تہاڈی عمر گزر گئی ہے شوق کردے جی، اگے میں سوال کیتا ہے کبوتر دی پہچان دے متعلق، کیڑے بندے جنہاں تو تسی متاثر ہوئے ہو؟ دسیا استاد رفیع الدین بٹ، ڈاکٹر ظفر صاحب. ہوں مینو یہ دسو کہ جہاں ایکسپیرینس ہے اڑان کا، کبوتر اڑان دے متعلق مطلب متاثر ہوئے ہو، کہ مطلب آپ شیڈ کرتے ہو، کہ بارے کہتے ہو کہ اس بہت اچھے کبوتر اڑائے نا؟ میں اپنی زندگی دے وچ چنیوڑ دے وچ مٹھو لالی صاحب ہیں، استاد مٹھو لالی، استاد مٹھو لالی صاحب. ہاں جی، اگر تم پاکستان کا متعلق پوچھ دو، کراچی کا متعلق پوچھ دو، تو حاجی یوسف صاحب ہیں. اچھا، پہلے آندے ہیں کہ استاد مٹھو لالی صاحب ساڈے چنیوڑ دا فخر نے، ساڈا مان نے، تے ساڈا مطلب ہے کہ نا اس گل تے ساڈا سینا چوڑا ہوندا ہے کہ چنیوڑ دے نے. انہاں تو تسی کیوں متاثر ہوئے ہو کہ انہاں دے وچ کی کوالٹی ہے؟ میری تقریباً 65 سال دی عمر ہے، میں اپنی عمر دے وچ 12 13 سال تو شوق کرن لگا جی جی. میری سلام دعا کافی گروپاں نال رہی ہے. بالکل، میرا اپنا ذہن ہوتا ہے کہ اچھے جہاں کبوتر اڑانا رہنا وہ بازی لا کے یہ جیتا. واہ، کوشش میری یہ ہوتی ہے، کیا اللہ کے حکم کچھ کامیاب بھی میں رہا. کیا بات، میں جیل پیڑ دادر خان کے اندر میں 7 سال کبوتر اڑایا. ویری گڈ، وہ میں 5 کپ جیتے ہیں، 30-35 بازی جیتی ہیں. میں نے کسی میرا اور سوال ہے، کوئی ہرایا نہیں. یہ جڑا سوال ہے نا، یہ تو میں آنا ہے. ٹھیک ہے جی، یہ تواڈے جڑا پرفارمنس ہے نا، یہ تے میں آواں گا. مٹھو کو تسی متاثر ہوئے ہو، مٹھو بھائی استاد حسن لالی، استاد مٹھو لالی جی، گل ہو رہی ہے استاد مٹھو لالی جی، انہاں تو تسی
ਕਿਸ ਵਜ੍ਹਾ ਤੋਂ ਪਰ ਮਤਲਬ ਹੈ ਉਹਨਾਂ ਇਸ ਦੀ ਤੋਂ ਹੋਣਾ ਹੈ ਪਰਫਾਰਮੈਂਸ ਤੋਂ ਕਿ ਮੁਤਾਸਰ ਹੋਏ ਹੋ, ਪਰਮਾਤਮਾ ਨੂੰ ਉਸ ਤੋਂ ਬਾਅਦ ਕਮ ਉਮਰ ਦੇ ਵਿੱਚ ਥੋੜੀ ਉਮਰ ਵਿੱਚ ਥੋੜੀ ਥੋੜੇ ਕਹਿਮ ਵਿੱਚ ਕਮ ਉਮਰ ਦੇ ਵਿੱਚ ਹਾਂਜੀ ਇਤਨੇ ਕਬੂਤਰ ਉਡਾਣੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਆਦਮੀ ਨਹੀਂ ਦੇਖਿਆ। ਉਸਤਾਦ ਜੀ ਬੜੇ ਬੜੇ ਨਾਂ ਹੋਏ ਨੇ ਪਾਕਿਸਤਾਨ ਦੇ, ਨਾਂ ਹੋ ਜਾਣ ਮੈਂ ਚੈਲੰਜ ਕਰ ਰਿਹਾ। ਅੱਛਾ, ਮੇਰਾ ਚੈਲੰਜ ਕਬੂਲ ਕਰਨਾ ਉਸਤਾਦਾਂ ਨੂੰ ਇਤਰਾਮ ਨਾਲ, ਬੜੇ ਅਦਬ ਨਾਲ ਮੈਂ ਉਸਤਾਦਾਂ ਨੂੰ ਸਲਾਮ ਕਰਨਾ ਤਾਂ ਕਿ ਮੈਂ ਉਹਨਾਂ ਦੇ ਕੋਲ ਕੁਛ ਸਿੱਖਿਆ ਹੋਇਆ ਬੜੇ ਉਸਤਾਦਾਂ ਦੇ ਕੋਲ। ਉਹਨੇ ਇਤਨੇ ਕਬੂਤਰ ਉਡਾਏ ਕਿ ਕੋਈ ਪਾਕਿਸਤਾਨ ਦੇ ਅੰਦਰ ਇਤਨੀਆਂ ਬਾਜ਼ੀਆਂ ਇਤਨੀ ਉਮਰ ਦੇ ਵਿੱਚ ਬਾਹਰ ਅੰਦਰ ਉਡਾਈਆਂ ਹੋਣ, ਮੈਨੂੰ ਅਗਰ ਸਾਬਤ ਕਰ ਦੇਵੇ ਮੈਂ ਇਤਨਾ ਅਮੀਰ ਆਦਮੀ ਨੇ, ਮੈਨੂੰ ਅੱਲਾਹ ਦੇ ਹੁਕਮ ਨਾਲ ਮਹਿਫਲ ਚ ਬੁਲਾ ਕੇ ਇਨਾਮ ਦੇਵਾਂਗਾ। ਵਾਹ ਜੀ ਵਾਹ। ਅਗਰ ਮੈਂ ਕੁਛ ਤੁਸੀਂ ਸਮਝ ਲਓ ਸਾਬਤ ਕਰ ਦੇਵਣ ਕੋਈ ਮੈਂ ਨਾਲ ਆਦਮੀ, ਤੇ ਮੈਂ ਇਨਸ਼ਾਅੱਲਾ ਅਗਰ ਮਦਦ ਕਰ ਸਾ। ਵਾਹ ਜੀ। ਔਰ ਜਿਹੜੀ ਮੈਂ ਗੱਲ ਕਰਦਾ ਪਿਆ ਨਾ ਜੀ ਜੀ, ਮੇਰੀ ਬੜੀ ਗੌਰ ਨਾਲ ਸਮਝਣਾ ਹੈ ਜੀ ਜੀ। ਕਮ ਉਮਰ ਦੇ ਵਿੱਚ, ਇੰਨੀ ਉਮਰ ਦੇ ਵਿੱਚ, ਇੰਨੇ ਟਾਈਮ ਦੇ ਵਿੱਚ, ਇੰਨੇ ਟਾਈਮ ਦੇ ਵਿੱਚ ਇਤਨਾ ਰਿਜ਼ਲਟ ਅੱਛਾ ਇਸ ਬੰਦੇ ਦਿੱਤਾ ਹੈ ਕਿ ਬੜਾ ਮੁਸ਼ਕਿਲ ਹੈ। ਮੈਂ ਚੀਜ਼ ਦੀ ਉਹਨੂੰ ਦਾਤ ਦੇਣਾ, ਕਿਆ ਬਾਤ, ਚਾਹੇ ਮੈਂ ਮੁਖਾਲਿਫ ਹੋ ਦੇਣਾ। ਹਾਂਜੀ ਹਾਂਜੀ, ਮੈਂ ਕਬੂਤਰਬਾਜ਼ੀ ਦਾ ਮੁਖਾਲਿਫ ਹਾਂ, ਉਹ ਮੇਰੇ ਕਬੂਤਰਬਾਜ਼ ਭਾਈ ਹੈ ਨਾ ਆਪਣੇ, ਕੋਈ ਮੁਖਾਲਿਫ ਵੀ ਹੈ ਨਾ ਮੇਰਾ ਭਾਈ ਹੈ, ਮੇਰੇ ਇਤਰਾਮ ਹੈ। ਮੈਂ ਬੜੇ ਇਤਰਾਮ ਉਹਨਾਂ ਦਾ ਕਰਨਾ, ਬੜੇ ਅਦਬ ਬੜੇ ਇਖਲਾਕ ਨਾਲ ਮੈਂ ਪੇਸ਼ ਆਉਣਾ ਚਾਹੁੰਦਾ। ਮੇਰੀ ਵਾਸਤੇ ਜਿੰਨੇ ਵੀ ਉਸਤਾਦ ਹਨ ਮੈਂ ਉਹਨਾਂ ਨੂੰ ਸਲੂਟ ਮਾਰ। ਮਤਲਬ ਹੈ ਕਿ ਤੁਸੀਂ ਉਹਨਾਂ ਦੀ ਪਰਫਾਰਮੈਂਸ ਦੀ ਵਜ੍ਹਾ ਨਾਲ ਤੁਸੀਂ ਉਹਨਾਂ ਕੋਲ ਮੁਤਾਸਰ ਹੋ ਕਿ ਐਸੇ ਕਬੂਤਰ ਇੰਨੀ ਉਮਰ ਤੇ ਇੰਨੇ ਟਾਈਮ ਵਿੱਚ ਕਿਸੇ ਨਹੀਂ ਉਡਾਇਆ ਪਾਕਿਸਤਾਨ ਹੈ। ਕੋਈ ਬੰਦਾ ਹੋਵੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਇਨਾਮ ਦੇਵਾਂਗਾ ਉਹਨਾਂ ਨੂੰ, ਇਨਸ਼ਾਅੱਲਾ ਉਹਨਾਂ ਨੂੰ ਹਾਰ ਪਾਵਾਂਗਾ। ਤੁਸੀਂ ਪਿਸ਼ਾਵਰ ਤੋਂ ਲੈ ਕੇ ਕਰਾਚੀ ਤੱਕ ਤੁਸੀਂ ਸਾਰੀ ਦੁਨੀਆ ਨੂੰ ਜਾਣਦੇ ਹੋ। ਮੈਂ ਜਾਣਦਾ ਇਨਸ਼ਾਅੱਲਾ, ਮੈਂ ਤੁਹਾਨੂੰ ਦੱਸਿਆ ਕਿ ਮੈਂ ਕਰਾਚੀ ਵੀ ਰਿਹਾ, ਹਾਜੀ ਮੁਹੰਮਦ ਯੂਸਫ ਸਾਹਿਬ ਹੈ, ਉਹਨਾਂ ਨੇ ਵੀ ਅੱਛੇ ਕਬੂਤਰ ਉਡਾਏ। ਕਿਆ ਬਾਤ, ਕਿਆ ਬਾਤ, ਉਹਨਾਂ ਨੇ ਵੀ ਪੱਟੀਆਂ ਦੇ ਕਬੂਤਰ ਬਹੁਤ ਅੱਛੇ ਉਡਾਏ। ਅੱਛਾ, ਬਹੁਤ ਅੱਛਾ ਉਹਨਾਂ ਦਾ ਰਿਜ਼ਲਟ। ਨਹੀਂ ਉਹ ਦੂਜੇ ਵੀ ਉਡਾਉਂਦੇ ਨੇ, ਆਈ ਫਲਾਇਰ ਵੀ ਉਡਾਉਂਦੇ, ਉਹ ਵੀ ਚੰਗੇ ਉਡਾਏ ਅੱਛੇ ਉਡਾਏ ਰਿਜ਼ਲਟ। ਵਾਹ, ਉਹਨਾਂ ਦਾ ਵੀ ਅੱਛਾ। ਅੱਛਾ ਉਸਤਾਦ ਜੀ, ਜੇ ਫਿਲਮ ਦੇਖਣ ਜਾਂਦੇ ਸੋ ਕਦੀ ਫਿਲਮ, ਇਹ ਜਵਾਨੀ ਟਾਈਮ ਕਦੀ ਕੋਈ ਤਾਰੀਖੀ ਫਿਲਮ ਹੋਵੇ ਤੇ ਉਹ ਦੇਖਣ ਜਾਂਦੇ? ਹਾਂ ਹਾਂ, ਉਹਦੇ ਵਿੱਚ ਇੱਕ ਵਕਫਾ ਵੀ ਹੁੰਦਾ ਹੀ ਨਾ ਜੀ। ਆ ਹੁਣ ਸਮਝੋ ਸਾਡਾ ਵਕਫਾ ਆਉਣ ਲੱਗਾ, ਵੀਡੀਓ ਚੱਲਦੀ ਰਹੇਗੀ। ਠੀਕ ਹੈ, ਕਿਉਂ ਕਿਉਂ ਇੱਧਰ ਵੀ ਜ਼ਰਾ ਵੇਖਣਾ ਹੁੰਦਾ ਕਿ ਜਿਹੜੇ ਦੋਸਤ ਜਿਹੜੇ ਨਾਲ ਹੁੰਦੇ ਨਾ ਉਹ ਸਾਨੂੰ ਕੀ ਕਹਿ ਰਹੇ ਨੇ। ਉਸਤਾਦ ਜੀ ਕੋ ਸਲਾਮ ਦੇਣਾ, ਖਾਲਦ ਸ਼ਾਹ ਇਟਲੀ ਸੇ, ਇਟਲੀ ਦੇ ਖਾਲਦ ਸ਼ਾਹ ਸਾਹਿਬ ਨੇ ਇਟਲੀ ਤੋਂ, ਉਹ ਤੁਹਾਨੂੰ ਸਲਾਮ ਦੇ ਰਹੇ ਨੇ। ਮਾਸ਼ਾਅੱਲਾ ਜੀ, ਇਸ ਵਕਤ ਸਾਡੇ ਨਾਲ ਨੇ ਜੀ ਖਾਲਦ ਸ਼ਾਹ ਸਾਹਿਬ, ਬਾਉ ਇਸਲਾਮ ਇਸਲਾਮ ਤੇ ਇਰਫਾਨ ਖਰਲ ਤੇ ਅਲੀ ਹਸਨ ਭੁੱਟਾ ਹਮਾਇਓ ਬੜਾਇਚ ਤੇ ਐਮ ਹੁਸੈਨ ਲਖਵੇਰਾ ਸਰ ਫਰੀਦ ਸ਼ਹਿਰ ਫਰੀਦ, ਮਾਸ਼ਾਅੱਲਾ ਜੀ ਤੇ ਕੈਸਰ ਮੋਣਾ ਅਨਸਰ ਇਮਰਾ ਭਾਈ ਅਰਸਲਾਨ ਬੜਾਇਚ, ਇਹ ਮਾਸ਼ਾਅੱਲਾ ਸਾਡੇ ਨਾਲ ਨੇ ਜੀ। ਜੀ ਕੈਸਰ ਭਾਈ ਕੀ ਹਾਲ ਹੈ ਜੀ? ਉਸਤਾਦ ਹੋਰੀ ਫੋਤਗੀ ਤੇ ਆਏ ਹੋਏ ਨੇ ਜੀ, ਤੇ ਉਸਤਾਦ ਹੋਰਾਂ ਕੋਲ ਬੜੀ ਮੁਸ਼ਕਲ ਟਾਈਮ ਲਿਆ ਜੀ, ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਵੀ ਸਾਨੂੰ ਟਾਈਮ ਦੇ ਰਹੇ ਹੋ। ਅੱਛਾ ਉਸਤਾਦ ਜੀ, ਗੱਲ ਹੋ ਗਈ ਤੇ ਤੁਸੀਂ ਮੁਤਾਸਰ ਹੋਏ ਹੋ ਕਬੂਤਰ ਉਡਾਣ ਦੇ ਵਿੱਚ, ਚੈਂਪੀਅਨ ਪੰਜਾਬ ਉਸਤਾਦ ਮਿੱਠੂ ਲਾਲੀ ਕੋਲ, ਵੈਰੀ ਗੁੱਡ। ਫਰਜ਼ ਕਰੋ ਤੁਹਾਡੇ ਕੋਲ ਚੰਗੇ ਕਬੂਤਰ ਬਣ ਜਾਂਦੇ ਨੇ, ਠੀਕ ਹੈ, ਕਿਸੇ ਛੱਤ ਤੋਂ, ਬਿਲਕੁਲ, ਤੇ ਤੁਸੀਂ ਉਹਨਾਂ ਨਾਲ ਉਡਾਓਗੇ? ਮੈਂ ਖੈਸ਼ ਰੱਖਣਾ ਉਹਨਾਂ ਨੂੰ ਉਡਾਉਣ, ਖੈਸ਼ ਰੱਖਣਾ। ਹਾਂ, ਅੱਛਾ ਸਾਰੀ ਜ਼ਿੰਦਗੀ ਉਸਤਾਦ ਜੀ ਅੱਛਿਆਂ ਪਲੇਅਰਾਂ ਨਾਲ ਹੀ ਕੋਸ਼ਿਸ਼ ਕੀਤੀ ਦੇ ਉਡਾਉਣ ਦੀ, ਜਿਹੜੇ ਦਾ ਰਿਜ਼ਲਟ ਅੱਛਾ ਆਇਆ ਨਾ, ਜਿਹਨੇ ਚਨਿਓਟ ਦੇ ਅੰਦਰ ਅੱਛੇ ਕਬੂਤਰ ਉਡਾਏ ਨੇ, ਹਾਂਜੀ, ਮੈਂ ਉਹਨਾਂ ਨਾਲ ਉਡਾਏ ਕਬੂਤਰ, ਤੇ ਮਾਸ਼ਾਅੱਲਾ ਜਿਸਿਆਂ ਮੈਂ। ਅੱਛਾ, ਚਨਿਓਟ ਲੈਵਲ ਤੇ ਹੀ ਬਾਜ਼ੀਆਂ ਖੇਡੀਆਂ ਨੇ? ਮੈਂ ਜਿਹੜਾ ਵੀ ਤੁਹਾਨੂੰ ਦੱਸਿਆ ਮੈਂ ਬਾਜ਼ੀਆਂ, ਜਿਹੜਾ ਨਹੀਂ ਪਿੰਡ ਦਾਦਰ ਖਾਂ ਤੇ
ਖੇਵੜੇ ਦੇ ਅੰਦਰ ਤੁਹਾਨੂੰ ਮੈਂ ਖੇਵੜੇ? ਦੱਸਿਆ ਕਿ ਮੈਂ ਉੱਥੇ ਹਾਂਜੀ 7 ਸਾਲ ਰਿਹਾ। ਅੱਛਾ, ਉੱਥੇ ਅਗਰ ਮੈਂ ਜਿਹੜੀ ਗੱਲ ਕਰ ਰਿਹਾ ਇਹਦੇ ਵਿੱਚ ਕੋਈ ਝੂਠ ਹੋਵੇ ਮੇਰੇ ਨਾਲ ਉਹ ਰਾਬਤਾ ਕਰ ਲਵਾਂ। ਹਾਏ ਹਾਏ, ਉੱਥੇ ਦਾ ਕਬੂਤਰ ਬਾਜ਼ਾ ਜਿੱਦਾਂ ਮੁਕਾਬਲੇ ਕਿਹੜੀ ਛੱਤ ਤੁਸੀਂ ਉੱਥੇ ਖੇਵੜੇ ਉਡਾਈ? ਖਲੀਫਾ ਹੁੰਦਾ ਸੀ ਮੀਆਂ ਅਸਗਰ ਜੀ, ਅਸਗਰ ਇਹ ਭਾਈ ਅਸਗਰ ਜਿਹੜੇ ਇੱਥੇ ਚਨੋਟ ਦੇ ਸਾਹ ਦੇ ਸੀ ਜੀ, ਮੈਂ ਖਾਸ ਚਨੋਟ ਦਾ ਮੀਆਂ ਭਾਈ ਅਸਗਰ, ਮੈਂ ਵੈਸੇ ਕਿਰਾਚੀ ਦਾ। ਹਾਂ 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 ਬਿਲਕੁਲ। ਅੱਛਾ, ਉਹ ਤੁਹਾਡੇ ਸ਼ਾਗਿਰਦ ਸਨ? ਮੇਰੇ ਸ਼ਾਗਿਰਦ ਸੀ, ਖਲੀਫਾ ਸੀ ਮੇਰਾ, ਖਲੀਫਾ ਸਨ, ਉਹਨਾਂ ਦੀ ਛੱਤ ਉਡਾਉਂਦੇ ਸੀ। ਬਹੁਤ ਹੋ ਗਏ, ਅੱਲਾਹ ਉਹਨਾਂ ਨੂੰ ਜੰਨਤ ਦੇ ਬਹੁਤ ਜਗ੍ਹਾ ਦੇਵੇ। ਆਮੀਨ ਆਮੀਨ ਬਿਲਕੁਲ। ਅੱਛਾ, ਉਸ ਛੱਤ ਤੋਂ ਕੀ ਰਿਜ਼ਲਟ ਰਿਹਾ ਜੀ? ਮੈਂ 7 ਸਾਲ ਦੇ ਅੰਦਰ ਮੈਨੂੰ ਉੱਥੇ ਪਿੰਡ ਦਾਬਰ ਖਾਂ ਔਰ ਖੇਵੜੇ ਦੇ ਅੰਦਰ ਕੋਈ ਆਦਮੀ ਅਗਰ ਕਹਿ ਦੇਵੇ ਨਾ ਵਾ ਮੈਂ ਇਹ ਆਦਮੀ ਮੇਰੇ ਤੋਂ ਜ਼ਿਆਦਾ ਹੈ, ਅੱਛਾ ਮੈਂ ਉਹਨੂੰ 5 ਹਜ਼ਾਰ ਦਾ ਹਾਰ ਪਾਵਾਂ। ਓਏ ਹਾਏ ਹਾਏ, ਕੀ ਬਾਤ, ਕੋਈ ਆਦਮੀ ਬਰੋ ਖਾ ਕੇ ਦੇ ਦੇਵੇ ਪਿੰਡ ਦਾਦਰ ਖਾਂ ਔਰ ਖੇਵੜੇ ਦਾ, ਵਾਹ, ਜਿਹੜੇ ਦੋ ਮੈਂ ਸ਼ਹਿਰ ਆਪਣੇ ਪਿੰਡ ਦਾਦਰ ਖਾਂ ਤੇ ਖੇਵੜਾ, ਹਾਂ ਠੀਕ ਹੋ ਗਿਆ, ਕੋਈ ਆਦਮੀ ਸਾਬਤ ਕਰ ਦੇਵੇ। ਅੱਛਾ, ਚਨੇਉਟ ਦੇ ਵਿੱਚ ਜਿਹੜੀ ਤੁਹਾਡੀ ਕਬੂਤਰਬਾਜ਼ੀ ਇਹ ਬਾਜ਼ੀਆਂ ਪ੍ਰਾਪਰ ਖੇਡਣੀਆਂ ਕਦੋਂ ਸ਼ੁਰੂ ਕੀਤੀਆਂ ਸਨ? ਅਸੀਂ ਕੀਤੀਆਂ ਸੀ ਤਕਰੀਬਨ ਮੇਰੀ ਉਸਦੇ 22-23 ਸਾਲ ਦੀ ਉਮਰ ਚ। ਅੱਛਾ, ਜਦੋਂ ਫਿਰ ਤੁਸੀਂ ਪਗੜੀ ਲਈ ਬਾਬੂ ਰਾਮ ਕੋਲ? ਬਾਬੂ ਰਾਮ ਕੋਲ ਲੈ ਲਈ ਪਗੜੀ। ਲੈ ਕੇ ਕਿਹੜੇ ਚੰਗੇ ਸ਼ੌਕੀਨ ਨਾਲ ਪਹਿਲੀ ਬਾਜ਼ੀ ਤੁਸੀਂ ਲਾਈ? ਮੈਂ ਤੇ ਚੌਧਰੀ ਖਲੀਲ ਸਾਹਿਬ ਸੀ, ਜੇਲ ਸੁਪਰੀਡੈਂਟ, ਅੱਲਾਹ ਉਹਨੂੰ ਜੰਨਤ ਨਸੀਬ ਦੇਵੇ, ਉਹ ਵੀ ਬਹੁਤ ਹੋ ਗਏ। ਅੱਛੇ ਸ਼ੌਕੀਨ ਸਨ? ਅੱਛੇ ਸ਼ੌਕੀਨ ਸੀ, ਉਹਦੇ ਚਿੰਗੜ ਦੇ ਅੱਛਾ ਰਿਜ਼ਲਟ ਬਣਾਉਂਦਾ ਸੀ, ਕਰਦੇ ਚੈਂਪੀਅਨ ਖਿਲਾੜੀ ਸਨ, ਚੈਂਪੀਅਨ ਤਕਰੀਬਨ ਚਿੰਗੜ ਦੇ ਅੰਦਰ ਉਹਨਾਂ ਦਾ ਬੜਾ ਰਿਜ਼ਲਟ ਅੱਛਾ ਉਸ ਟਾਈਮ ਬੜੇ ਪਹਿਲੇ ਸ਼ੁਰੂ ਇਤਦਾ ਚ। ਅੱਛਾ ਹਾਂ, ਤੇ ਉਹਦੇ ਨਾਲ ਬਾਜੀ ਉਡਾਈ, ਇਨਸ਼ਾਅੱਲਾ ਮੈਂ ਜਿੱਤਿਆ। ਵਾਹ ਜੀ ਵਾਹ। ਉਸ ਤੋਂ ਬਾਅਦ ਤੁਹਾਡਾ ਖੁਦਾ ਮੱਲੇ ਕਰੇ ਇੱਥੇ ਹੋਰ 2-4 ਆਦਮੀ ਐਸੇ ਅੱਛੇ ਰਿਜ਼ਲਟ ਬਣਾਏ। ਕਿਹੜੇ ਕਿਹੜੇ ਕਿਹਦੇ ਕਿਹਦੇ ਨਾਲ ਹੋਰ ਤੁਹਾਡੀਆਂ ਬਾਜੀਆਂ ਉਡੀਆਂ? ਸ਼ੇਖ ਸ਼ਰੀਫ ਕਦੀ ਸਾਹਿਬ ਸੀ, ਆਹ ਹਾ ਹਾ, ਕੀ ਅੱਛੇ ਸ਼ੌਕੀਨ ਸੀ, ਨਾਮਵਰ ਸ਼ੌਕੀਨ, ਬਹੁਤ ਅੱਛੇ, ਹਾਂਜੀ ਹਾਂਜੀ, ਬਹੁਤ ਅੱਛੇ ਖਿਡਾਰੀ ਸੀ, ਬਿਲਕੁਲ ਉਸਤਾਦ ਲਾਲਨ ਦੇ ਸ਼ਾਗਿਰਦ ਸੀ, ਅੱਛੇ ਖਿਡਾਰੀ। ਹਾਂ ਹਾਂ, ਕੀ ਬਾਤ। ਦੂਸਰੇ ਅੱਛਾ, ਉਹਨਾਂ ਨਾਲ ਬਾਜੀ ਉਸਤਾਦ ਸ਼ਰੀਫ ਕੱਦੀ ਸਾਹਿਬ ਨਾਲ ਤੁਹਾਡੀ ਲੱਗੀ ਬਾਜੀ, ਜੀ ਆ, ਉਸ ਬਾਜੀ ਦਾ ਕੀ ਬਣਿਆ ਜੀ? ਮੈਂ ਉਹਨਾਂ ਦੇ ਕੋਲ ਇੱਕ ਬਾਜੀ ਹਰਿਆ ਵੀ ਆ। ਅੱਛਾ, ਫਿਰ ਮੈਂ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਦਾ ਉਡਾ ਕੇ ਉਹਨਾਂ ਨੂੰ ਗੋਲ ਮਾਰਿਆ। ਹਾਏ ਹਾਏ ਹਾਏ, ਵਾਹ ਜੀ ਵਾਹ, ਇਹ ਹੋਈ ਨਾ ਗੱਲ, ਬੰਦਾ ਹਰੀ ਵੀ ਦੱਸੇ ਮੈਂ ਹਾਰੇ ਹਾਂ। ਅੱਛਾ, ਉਹਨਾਂ ਤੋਂ ਇਲਾਵਾ ਹੋਰ ਚਨੇਉਟ ਦੇ ਕਿਹੜੇ ਸ਼ੌਕੀਨ ਨਾਲ ਉਡਾਈ? ਉਹਨਾਂ ਦੇ ਇੱਥੇ ਨਾਲ ਫੈਕਟਰੀ ਦੇ ਹਨ। ਆਹੋ ਆਹੋ ਜੀ, ਨਸੀਮ ਸਾਹਿਬ, ਨਸੀਮ ਸਾਹਿਬ ਆਣ ਜੀ, ਉਹ ਵੀ ਅੱਲਾ ਨੂੰ ਪਿਆਰੇ ਹੋ ਗਏ, ਪਿਆਰੇ ਹੋ ਗਏ, ਅੱਲਾ ਜਿੰਨਾ ਦੇ ਦੋ ਜਗ੍ਹਾ ਦੇਵੇ। ਹਾਂਜੀ, ਉਹਨਾਂ ਦੇ ਨਾਲ ਉਡਾਏ, ਉਹਨਾਂ ਦਾ ਵੀ ਉਹਨਾਂ ਦਾ ਵੀ ਰਿਜ਼ਲਟ ਬਹੁਤ ਅੱਛਾ ਸੀ। ਕੀ ਬਾਤ, ਚਨੇਉਟ ਦੇ ਅੰਦਰ ਰਿਜ਼ਲਟ ਬਹੁਤ ਅੱਛਾ ਸੀ। ਹਾਂਜੀ, ਉਹਨਾਂ ਦੇ ਨਾਲ ਵੀ ਉਡਾਏ, ਮਾਸ਼ਾਅੱਲਾ ਅੱਛੇ ਕਬੂਤਰ ਹੋ ਗਏ। ਅੱਛਾ, ਉਹਨਾਂ ਦਾ ਕੀ ਬਣਿਆ ਤੁਹਾਡੇ ਨਾਲ ਉਸ ਬਾਜ਼ੀ ਦਾ? ਕਿਸ ਬਾਜ਼ੀ ਦਾ ਜੀ? ਨਸੀਮ ਸਾਹਿਬ ਵਾਲੀ ਬਾਜ਼ੀ ਦਾ। ਮੈਂ ਜਿੱਤਿਆ ਜੀ। ਅੱਛਾ, ਵਾਹ ਜੀ ਵਾਹ, ਕੀ ਬਾਤ ਹੈ ਜੀ। ਉਸ ਤੋਂ ਇਲਾਵਾ ਕਿਹਦੇ ਨਾਲ ਉਡਾਈ ਜੀ ਬਾਜ਼ੀ? ਹੋਰ ਤਕਰੀਬਨ ਸ਼ਹਿਰ ਦੇ ਅੰਦਰ ਸਜਾਦ ਸਾਹਿਬ ਹਨ, ਸਜਾਦ ਸ਼ਾਹ ਸਾਹਿਬ, ਹਾਂਜੀ ਹਾਂਜੀ, ਦੂਜੇ ਉਸਤਾਦ ਬੇਣੀ ਸਾਹਿਬ ਹਨ, ਨਾਸਰ ਬੇਣੀ ਜੀ ਆ, ਯਕੂਬ ਸਾਹਿਬ ਹਨ, ਉਸਤਾਦ ਯਕੂਬ ਮੱਕੜ, ਮੱਕੜ ਸਾਹਿਬ, ਇੱਥੇ ਬਣਨ ਵਾਲੇ ਹਨ ਸ਼ਕੀਨ ਸਾਹਿਬ ਹਨ ਜੀ ਜੀ। ਅੱਛਾ, ਇਹਨਾਂ ਨਾਲ ਕੀ ਰਿਜ਼ਲਟ ਤੁਹਾਡਾ ਆਉਂਦਾ ਰਿਹਾ? ਅੱਛਾ ਰਿਜ਼ਲਟ ਮੇਰਾ ਆਇਆ, ਮੈਂ ਜਿੱਤਿਆ। ਅੱਛਾ ਜੀ, ਕੀ ਬਾਤ, ਠੀਕ ਹੋ ਗਿਆ। ਅੱਛਾ ਉਸਤਾਦ ਜੀ, ਜਿੰਝ ਤੁਹਾਡੇ ਕੋਲ ਇਲਮ ਆਈ, ਜਿੰਝ ਤੁਹਾਨੂੰ ਕਬੂਤਰ ਉਡਾਉਣਾ ਬਣਾਉਣਾ ਸੰਭਾਲਣਾ ਆਉਂਦਾ ਹੈ, ਕਿਤੇ ਪੰਜਾਬ ਲੈਵਲ ਦੀ ਕਿਤੇ ਛੱਤ ਤੇ ਕਿਉਂ ਨਾ ਤੁਸੀਂ ਬੈਠੇ? ਉਸ ਵਕਤ ਲੋਕ ਆਪਣੇ ਸ਼ਹਿਰ ਦੇ ਅੰਦਰ ਹੀ ਉਡਾਉਂਦੇ ਆ। ਅੱਛਾ, ਉਦੋਂ ਸ਼ਹਿਰ ਚ ਉਡਾਉਂਦੇ, ਸ਼ਹਿਰ ਦੇ, ਪੰਜਾਬ ਉਡਦਾ ਨਹੀਂ ਸੀ, ਪੰਜਾਬ ਨਹੀਂ ਉਡਦਾ ਸੀ। ਵੈਰੀ ਗੁੱਡ, ਉਦੋਂ ਨਹੀਂ ਉਡਦਾ। ਅੱਛਾ, ਹੁਣ ਕਦੇ ਤੁਹਾਨੂੰ ਕੋਈ ਚਾਂਸ ਮਿਲਦਾ ਹੈ ਪੰਜਾਬ ਉਡਾਉਣ ਦਾ? ਪੰਜਾਬ ਦੇ ਵਿੱਚ ਮੈਂ ਹਿੱਸਾ ਲੈ। ਵੈਰੀ ਗੁੱਡ, ਕੀ ਬਾਤ, ਕੀ ਬਾਤ, ਮਾਸ਼ਾਅੱਲਾ ਜੀ। ਉਸਤਾਦ ਜੀ, ਬੜਾ ਅੱਛਾ ਇੰਟਰਵਿਊ ਤੁਹਾਡਾ ਹੋ ਰਿਹਾ, ਅੱਲਾ ਤੁਹਾਨੂੰ ਸਲਾਮਤ ਰੱਖੇ। ਤੇ ਦੋਸਤੋ, ਜਰਾ ਵੀਡੀਓ ਨੂੰ ਸ਼ੇਅਰ ਵੀ ਕਰਦੇ ਜਾਓ ਤਾਂ ਕਿ ਸਾਡੇ ਜ਼ਿਆਦਾ ਤੋਂ ਜ਼ਿਆਦਾ ਭਾਈ ਇਹ ਵੀਡੀਓ ਵੇਖ ਸਕਣ। ਹੁਣ ਮੈਂ ਆਵਾਂਗਾ ਉਸਤਾਦ ਜੀ, ਕਬੂਤਰ ਉਡਾਣ ਦੇ ਮੁਤਲਕ ਕੋਈ ਗੱਲਾਂ ਤੁਹਾਡੇ ਕੋਲ ਹਾਸਲ ਕਰਾਂਗੇ।
ਤਾਂ ਕਿ ਨਾ ਨਵੇਂ ਦੋਸਤਾਂ ਨੂੰ ਵੇਖਣ ਵਾਲਿਆਂ ਨੂੰ ਕੁਝ ਫਾਇਦਾ ਵੀ ਹੋਏ। ਉਸਾਦ ਜੀ ਅਕਸਰ ਵੇਖਣ ਜਾਂਦਾ ਵੀ ਤਿੰਨ ਤਿੰਨ ਚਾਰ ਚਾਰ 100 ਕਬੂਤਰ ਪੱਟੇ ਜਾਂਦੇ ਨੇ ਤੇ ਜਦੋਂ ਕਬੂਤਰ ਉਡਾਣੇ ਸ਼ੁਰੂ ਕਰੀਦੇ ਨੇ ਨਾ, ਲਾਈਨਾਂ ਲੱਗ ਜਾਂਦੀਆਂ, 8 ਨਹੀਂ ਆਏ, 10 ਨਹੀਂ ਆਏ, 12 ਨਹੀਂ ਆਏ, 15 ਨਹੀਂ ਆਏ, ਠੀਕ ਹੈ। ਮਤਲਬ ਇਹ ਕਿ ਕਬੂਤਰ ਡਿੱਗਦੇ ਬੜਾ ਨੇ, ਠੀਕ ਹੈ, ਕਬੂਤਰ ਡਿੱਗਦੇ ਬੜਾ ਨੇ, ਠੀਕ ਹੈ, ਕੀ ਵਜ੍ਹਾ? ਵਜ੍ਹਾ ਇਹ ਜੀ, ਕਬੂਤਰ ਨੂੰ ਤੁਸੀਂ ਹੇਠੋਂ ਉਹਨੂੰ ਸਹੀ ਤਰ੍ਹਾਂ ਬਣਾ ਕੇ ਛੋੜੋ। ਅੱਛਾ, ਕੱਚੇ ਕਬੂਤਰ ਹੁੰਦੇ ਨੇ, ਉਹਨਾਂ ਨੂੰ ਉਡਾ ਦਿੰਦੇ, ਉਹ ਕਬੂਤਰ ਕੱਚੇ ਹਾਲੇ ਉਹਨਾਂ ਦੇ ਕਾਸੇ ਨਹੀਂ ਬਣੇ ਹੋਏ ਹੁੰਦੇ, ਬਿਲਕੁਲ ਟੋਲਾ 50-50 ਦਾ ਮਾਰ ਦਿੰਦੇ, ਉਹ ਕਬੂਤਰ ਲੜ ਕੇ ਆਪੇ ਜਾਇਆ ਹੋ ਜਾਂਦੇ। ਅੱਛਾ, ਜ਼ਿਆਦਾ ਕਬੂਤਰ ਨਹੀਂ ਉਡਾਣੇ ਚਾਹੀਦੇ, ਜ਼ਿਆਦਾ ਕਬੂਤਰ ਨਹੀਂ ਰੱਖਣੇ ਚਾਹੀਦੇ। ਅੱਛਾ, ਜ਼ਿਆਦਾ ਕਬੂਤਰ ਰੱਖੋਗੇ ਇਨਸਾਨ ਪਰੇਸ਼ਾਨ ਹੁੰਦਾ, ਉਹਨਾਂ ਨੂੰ ਕਿੱਥੇ ਸੰਭਾਲ ਸਕਿੰਦਾ। ਹੁਣ ਸਾਹ ਜੀ, ਪੰਜਾਬ ਵਿੱਚ ਖੁੱਲਿਆ ਕਬੂਤਰਾਂ ਦੇ ਟੂਰਨਾਮੈਂਟ ਤੇ ਬਾਜ਼ੀਆਂ ਆਉਂਦੀਆਂ ਨੇ, ਉਹਦੇ ਵਾਸਤੇ ਤਾਦਾਦ ਤਾਂ ਚਾਹੀਦੀ ਹੈ। ਤਾਦਾਦ ਚਾਹੀਦੀ ਹੈ, ਕਬੂਤਰ ਕਮ ਅਜ਼ ਕਮ ਤੁਹਾਡੇ ਕੋਲ ਚਲੋ 100 ਕਰ ਲਓ। ਅੱਛਾ, ਤੇ ਜੇ ਇਸਨੇ ਹੀ ਜ਼ਾਇਆ ਹੋਣੇ ਕਬੂਤਰ ਤਾਂ ਫਿਰ ਕੋਈ ਉਸਤਾਦੀ ਕੋਈ ਨਹੀਂ। ਮਤਲਬ ਇਹ ਕਬੂਤਰ ਛੱਤ ਮਾਲਕ ਦੀ ਵਜ੍ਹਾ ਨਾਲ, ਮੁਹੱਬਤ ਦੀ ਵਜ੍ਹਾ ਨਾਲ ਜ਼ਾਇਆ ਹੁੰਦੇ ਜਾਇਆ ਹੁੰਦੇ ਜੀ, ਕੁਛ ਲੋਕ ਨਾਲੀ ਨੇ। ਅੱਛਾ, ਮੈਨੂੰ ਇੱਕ ਗੱਲ ਦੱਸੋ, ਮੈਂ ਛੱਤ ਬਣਾਈ ਹੋਈ ਹੈ ਜੀ, ਮੇਰੇ ਕਬੂਤਰ ਪਰਦਾਰ ਹੋ ਗਏ ਜੀ, ਮੈਂ ਵੇਖਿਆ ਕਬੂਤਰ ਫੜ ਕੇ ਪੂਰੇ ਹੋ ਗਏ ਜੀ, ਤੇ ਮੈਂ ਉਹਨਾਂ ਨੂੰ ਬਾਹਰ ਕੱਢ ਦੇਵਾਂ? ਉਹਨਾਂ ਦੇ ਵਾਸਤੇ ਬੜਾ ਤਰੀਕਾ ਹੈ ਜੀ, ਇਹਦੇ ਵਾਸਤੇ ਮਿਹਨਤ ਚਾਹੀਦੀ ਹੈ, ਬੜੀ ਕੋਸ਼ਿਸ਼ ਚਾਹੀਦੀ ਹੈ, ਕਬੂਤਰਾਂ ਨੂੰ ਵੇਖਣਾ ਚਾਹੀਦਾ ਹੈ, ਉਹਨਾਂ ਨੂੰ ਨਵਾਉਣਾ ਚਾਹੀਦਾ ਹੈ, ਉਹਨਾਂ ਦੇ ਜੂਆਂ ਵਗੈਰਾ ਤਾਂ ਨਹੀਂ, ਕਬੂਤਰਾਂ ਦੇ ਪਰ ਕੱਚੇ ਤਾਂ ਨਹੀਂ, ਉਹਨਾਂ ਦਾ ਜਿਸਮ ਕੰਮ ਤਾਂ ਨਹੀਂ, ਉਹਦੇ ਸੈੱਟ ਐਨ ਨਹੀਂ ਐਨ ਉਹਨਾਂ ਦੀ। ਅੱਛਾ, ਨਵਾਈਆਂ ਪਹਿਲੇ ਨਵਾਈਆਂ ਦੇ, ਦਵਾਈਆਂ ਦੇਣੀਆਂ ਚਾਹੀਦੀਆਂ, ਕੁਛ ਲੋਕ ਇਹਨੂੰ ਕਬੂਤਰਾਂ ਨਵਾਈਆਂ ਨਹੀਂ ਦਿੰਦੇ, ਉਸ ਵਜ੍ਹਾ ਤੋਂ ਉਹਨਾਂ ਦੇ ਕਬੂਤਰਾਂ ਦੇ ਬੇਟ ਹੀ ਕੰਮ ਹੋ ਜਾਂਦੇ, ਨਵਾਈਆਂ ਕਿਉਂ ਨਹੀਂ ਦਿੰਦੇ ਕਬੂਤਰ ਨੂੰ? ਇਨਸਾਨ ਅਗਰ ਨਾ ਲੈਂਦਾ ਤਾਂ ਫਰੈਸ਼ ਹੋ ਜਾਂਦਾ, ਫਰੈਸ਼ ਹੋ ਜਾਂਦਾ, ਉਹ ਪਤਾ ਨੀ ਨਵਾਉਂਦੇ ਹੀ ਨਹੀਂ, ਕੁਛ ਕਬੂਤਰ ਨੂੰ ਇਤਨੀ ਟ੍ਰੇਨਿੰਗ ਹੀ ਨੀ ਦਿੰਦੇ, ਉਹਨਾਂ ਨੂੰ ਹਵਾ ਹੀ ਨੀ ਵਿਖਾਉਂਦੇ, ਉਹਨਾਂ ਨੂੰ ਮੌਸਮ ਹੀ ਨੀ ਵਿਖਾਉਂਦੇ, ਬਾਜ਼ੀਆਂ ਦੇ ਅੰਦਰ ਅਗਰ ਉਹ ਮੌਸਮ ਆ ਜਾਂਦਾ ਜੋ ਬਹਿ ਜਾਂਦੇ, ਕਿਸੇ ਵਜ੍ਹਾ ਨੂੰ ਉਹਨਾਂ ਨੂੰ ਟ੍ਰੇਨਿੰਗ ਹੀ ਨੀ ਦਿੱਤੀ ਗਈ, ਯਾਗਾਂ ਟੁਰ ਜਾਂਦੇ, ਅੱਗੇ ਟੁਰ ਜਾਂਦੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ, ਇਹ ਬੜਾ ਮਾਸੂਮ ਜਾਨਵਰ ਹੈ, ਇਨਸ਼ਾਅੱਲਾ ਇਹ ਇਨਸਾਨ ਨੂੰ ਤੁਸੀਂ ਕਬੂਤਰ ਨੂੰ ਜਿਸ ਤਰ੍ਹਾਂ ਤੁਸੀਂ ਟ੍ਰੇਨਿੰਗ ਦੇਵੋਗੇ ਇਨਸ਼ਾਅੱਲਾ ਉਹ ਤੁਹਾਡੇ ਆਖੇ ਲੱਗੇਗਾ, ਉਹਦੇ ਨਾਲ ਪਿਆਰ ਕਰੋ, ਕਬੂਤਰ ਪੂਰਾ ਫਿੱਟ। ਯਾਰ ਕੋਈ ਨਾ ਕੋਈ ਗੱਲ ਜਿਹੜੀ ਹੈ ਨਾ, ਉਹ ਦੱਸੋ ਸਾਡੇ ਭਰਾਵਾਂ ਨੂੰ ਅੱਜ, ਬਾ ਕਬੂਤਰ ਮੈਂ ਬਾਹਰ ਕੱਢਣੇ ਨੇ ਜੀ, ਮੈਨੂੰ ਕੀ ਕਰਨਾ ਚਾਹੀਦਾ? ਕਬੂਤਰ ਬਾਹਰ ਕੱਢਣੇ ਚਾਹੀਦੇ ਨੇ, ਤੁਹਾਨੂੰ ਦੱਸਿਆ ਕਿ ਪਹਿਲੇ ਕਬੂਤਰਾਂ ਨੂੰ ਨਾ ਕਮ ਅਜ਼ ਕਮ 1 ਹਫ਼ਤਾ ਬਾਹਰ ਖੋਲਦੇ, ਆਜ਼ਾਦ ਕਰਦੇ ਹੋ ਕਬੂਤਰਾਂ, ਠੀਕ ਹੈ, ਆਜ਼ਾਦ ਹੋਣ ਤਾਂ ਕਿ ਉਹ ਦੁੱਧ ਦੇ ਵਿੱਚ ਫਿਰਨ, ਆਪਣੇ ਥੋੜੇ ਕੱਦ ਨੀਵੇਂ ਉੱਚੇ ਬਣਾਉਣ, ਥੋੜਾ ਜਿਹਾ ਉਹਨਾਂ ਨਾਸ਼ਤਾ ਕਰਾ ਕੇ ਬਾਹਰ ਕੱਢ ਦਿਓ, ਸਹੀ ਹੈ, ਕਰਕੇ ਤਾਂ ਕਿ ਚਲੋ ਆਪੇ ਕੋਈ ਉੱਡਦਾ ਫਿਰਦਾ ਵੀ ਹੈ ਨਾ, ਇਹ ਹਫ਼ਤਾ ਹੈ ਕਿ ਕਮ ਅਜ਼ ਕਮ ਕਬੂਤਰ ਨੂੰ ਬੇਟਾ ਕਰਨਾ ਚਾਹੀਦਾ, ਠੀਕ ਹੈ, ਨਵਾਉਣੇ ਚਾਹੀਦੇ ਨੇ, ਕਬੂਤਰਾਂ ਨੂੰ ਜੁਲਾਬ ਵਗੈਰਾ ਦੇਣਾ ਚਾਹੀਦਾ, ਵੈਰੀ ਗੁੱਡ, ਜੁਲਾਬ ਉਹ ਸਮਝ ਹੋਵੇ, ਉਸਤਾਦ ਕੋਲ ਪੁੱਛਣ, ਜਿਹੜੀ ਗੱਲ ਤਾਂ ਨਹੀਂ ਪਤਾ, ਉਸਤਾਦ ਪੁੱਛੇ, ਉਸਤਾਦ ਉਹਨਾਂ ਨੂੰ ਗਾਈਡ ਕਰੇ, ਕਬੂਤਰਾਂ ਵਾਸਤੇ ਬੜੀ ਤਵੱਜੋ ਦੇਣੀ ਚਾਹੀਦੀ ਹੈ ਜੀ, ਅਗਰ ਤੁਸੀਂ ਕਬੂਤਰ ਬਾਜ਼ੀ ਕਰਦੇ ਹੋ ਤੇ ਜਨੂਨ ਨਾਲ ਕਰਨੀ ਹੈ, ਬੜੇ ਉਹਦੀ ਤਵੱਜੋ ਦੇਣੀ ਹੈ, ਉਹਦੇ ਬੜਾ ਧਿਆਨ ਦੇਣਾ ਹੈ, ਜੇ ਤੁਸੀਂ ਅਗਰ ਮਸ਼ੀਨ ਚਲਾ ਰਹੇ ਹੋ, ਉਹਦੇ ਅਗਰ ਬਲੇਡ ਲੱਗੋ ਹੋਇਆ, ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਡਾ ਧਿਆਨ ਹੋਰਦੇ ਹੋਵੇਗਾ ਤੇ ਤੁਹਾਡਾ ਹੱਥ ਕੱਢਿਆ ਜਾਵੇਗਾ, ਕਬੂਤਰ ਉਡਾ ਰਹੇ ਹੋ 11 ਮਹੀਨੇ ਤੁਸੀਂ ਕੰਮ ਕਰੋ, ਠੀਕ ਹੈ, ਆਪਣਾ ਕਾਰੋਬਾਰ ਕਰੋ, 1 ਮਹੀਨਾ ਇਹਨਾਂ ਨੂੰ ਦਿਓ, ਫਿਰ ਤੁਸੀਂ ਇਹਨਾਂ ਦੇ ਟਾਈਮ ਦਇਆ ਕਰੋ, ਤਾਂ ਕਿ ਸ਼ੌਂਕ ਤੁਸੀਂ ਕਰ ਰਹੇ ਹੋ, ਅਗਰ ਤੁਸੀਂ ਟਾਈਮ ਨਹੀਂ ਨਾ ਦੇਣਾ ਤੇ ਕਬੂਤਰ ਨੂੰ ਤੁਹਾਨੂੰ ਕੋਈ ਨੀ ਟਾਈਮ ਦੇਣਾ, ਅੱਛਾ, ਇਹਦਾ ਰਿਜ਼ਲਟ ਤੁਹਾਡਾ ਕੋਈ ਨੀ ਅੱਛਾ ਆਉਣਾ ਫਿਰ।
ਬਿਲਕੁਲ ਫਕੀਰ ਨੂੰ ਆਪਣੇ ਸਮਝੋ, ਉਸਤਾਦ ਕੋਲੋਂ ਸਮਝੋ, ਉਸਤਾਦ ਤੋਂ ਸਮਝਾਉਣਾ ਚਾਹੀਦਾ ਹੈ, ਔਰ ਉਹਦੇ ਨਾਲ ਤੁਸੀਂ ਇੱਜ਼ਤ ਕਰਨੀ ਚਾਹੀਦੀ ਹੈ, ਉਸਤਾਦ ਕੋਲ ਉਸਤਾਦ ਪਰ ਪੂਰੀ ਮਲੂਮਾਤ ਲਵੋ ਇਹਨੇ ਕੀ ਕਰਨਾ। ਅੱਛਾ, ਜਦੋਂ ਅਸੀਂ ਕਬੂਤਰ ਬਾਹਰ ਕੱਢਣ ਲੱਗ ਪਏ ਜੀ, ਫਿਰ ਉਹਨੂੰ ਕੀ ਦੇਣਾ ਚਾਹੀਦਾ ਕਿ ਉਹਦਾ ਵਜੂਦ ਕੋ ਸੈੱਟ ਹੋਏ, ਉਹਦੀਆਂ ਪਰਾਂ ਚ ਪਾਣੀ ਪੂਣੀ ਕੋਸ਼ ਦਾਣਾ ਕੋਲ ਖਾਣਾ, ਅੱਛਾ ਰਲਵਾ ਖਵਾਉਣਾ ਚਾਹੀਦਾ, ਮਿਕਸ ਦਾਣਾ, ਮਿਕਸ ਦਾਣਾ ਖਵਾਉਣਾ ਚਾਹੀਦਾ। ਠੀਕ ਹੋ ਗਿਆ। ਦੂਜੇ ਨੰਬਰ ਤੇ ਕਬੂਤਰ ਨੂੰ ਉਹਦਿਆਂ ਵਾਸਤੇ ਸੁੰਡ ਦਾ ਪਾਣੀ ਦੇਣਾ ਚਾਹੀਦਾ, ਸੁੰਡ ਦਾ ਪਾਣੀ, ਸੁੰਡ ਦਾ ਪਾਣੀ। ਅੱਛਾ, ਇਹ ਸਿਰਫ ਸੁੰਡ ਹੀ ਪਾਣੀ ਹੈ ਵਿੱਚ? ਸਿਰਫ ਖਾਲੀ ਸੁੰਡ ਪਾ ਦਿਓ ਤੁਸੀਂ। ਕਿੰਨੀ ਹੈ, ਜਦੋਂ ਕਿੰਨੇ ਪਾਣੀ ਚ ਦਾਣਾ ਤੁਸੀਂ ਪਾਣਾ ਹੈ ਨਾ, ਕਮ ਸੇ ਕਮ ਕਬੂਤਰਾਂ ਦੀ ਐਵਰੇਜ ਕਰ ਲਓ ਮੈਂ ਕਿਤਨੇ ਕਬੂਤਰ ਰਹਿਣ, ਬਿਲਕੁਲ ਸਹੀ, ਉਹਦੇ ਮੁਤਾਬਕ ਮੇਰੇ ਕੋਲ ਕਿਲੋ ਪਾਣੀ ਮੈਂ ਬਣਾਉਂਦਾ ਸੁੰਡ ਦਾ, ਕਿਲੋ ਪਾਣੀ। ਅਗਰ 50 ਕਬੂਤਰ ਰਹਿਣਾ ਜੀ ਜੀ, ਤੇ ਕਮ ਸੇ ਕਮ ਤੁਸੀਂ ਇੱਕ ਤੋਲਾ ਪਾ ਦਿਓ, ਤੋਲਾ ਸੁੰਡ ਕੱਚੀ। ਕਿੰਨੇ ਪਾਣੀ ਵਿੱਚ? ਕਮ ਸੇ ਕਮ 2 ਕਿਲੋ। ਅੱਛਾ, ਕੱਚੀ ਵਿੱਚ ਰੱਖ ਦੇਣੀ ਹੈ ਪਾਣੀ ਦੇ, ਉੱਚ ਕੇ ਬਣਾਉਂਦਾ ਜਿਹਾ ਚੋਰਾ ਜਿਹਾ ਬਣਾ ਕੇ ਉਹਨਾਂ ਨੂੰ ਮਿਕਸ ਕਰ ਦਿਓ ਪਾਣੀ ਨੂੰ। ਨਹੀਂ, ਕਾਟਣਾ ਨਹੀਂ ਚਾਹੀਦਾ। ਨਾ ਨਾ ਜੀ ਨਹੀਂ, ਤੁਹਾਡਾ ਆਪ ਹੀ ਬੜੀ ਗਰਮ। ਅੱਛਾ, ਹਾਂ ਠੀਕ ਹੋ ਗਿਆ। ਹੋਰ ਕੋ ਪਾਣੀ ਜਿਹੜਾ ਕਬੂਤਰਾਂ ਦੇ ਬਦਨ ਵਜੂਦ ਨੂੰ ਸੈੱਟ ਕਰਦਾ ਹੋਏ, ਬਸ ਕਬੂਤਰ ਸ਼ਾਰਟ ਨਾ ਆਉਣ, ਦੋਸਤਾਂ ਦੇ ਜ਼ਾਇਆ ਨਾ ਆਉਣ ਕਬੂਤਰ। ਕਬੂਤਰ ਨੂੰ ਪਾਣੀ ਦਾ ਖਿਆਲ ਰੱਖਣਾ ਚਾਹੀਦਾ ਹੈ ਕਬੂਤਰ ਦੇ, ਠੀਕ ਹੈ, ਪਾਣੀ ਉਹਦਾ ਨਾ ਕੰਮ ਹੋਵੇ। ਦੂਜੇ ਨੰਬਰ ਦਾ ਦਾਣਾ ਪਾਣੀ ਉਹਨੂੰ ਚੈੱਕ ਕਰਨਾ ਚਾਹੀਦਾ ਕਬੂਤਰ ਨੂੰ, ਬਸ ਇਤਨਾ ਦਿੱਤਾ ਇਸ ਟਾਈਮ ਦੇਣਾ ਹੈ, ਉਹ ਤਰੀਕਾ ਸਹੀ ਹੋਣਾ ਚਾਹੀਦਾ ਹੈ ਇਨਸ਼ਾਅੱਲਾ। ਅਗਰ ਨਹੀਂ ਤੇ ਕੋਈ, ਅਗਰ ਕੋਈ ਆਦਮੀ ਮੁਖਾਲਫ ਵੀ ਪੁੱਛਣਾ ਚਾਹੁੰਦਾ ਹੈ ਨਾ, ਇਨਸ਼ਾਅੱਲਾ ਮੇਰੇ ਨਾਲ ਰਾਬਤਾ ਕਰੇ। ਹਲੋ ਜੀ ਦੋਸਤੋ, ਮੈਂ ਵੀਡੀਓ ਦੇ ਉੱਪਰ ਉਸਤਾਦ ਹੋਰਾਂ ਦਾ ਨੰਬਰ ਦੇ ਦੇਵਾਂਗਾ, ਤੇ ਤੁਸੀਂ ਜਿਹਨੇ ਕਿਸੇ ਮੇਰੇ ਬਾਈ ਨੇ ਰਾਬਤਾ ਕਰਨਾ ਹੋਵੇ, ਉਸਤਾਦ ਹੋਰਾਂ ਕੋਲ ਰਹਿਨੁਮਾਈ ਤੇ ਗਾਈਡਨੈਂਸ ਲੈ ਸਕਦਾ ਹੈ, ਇਨਸ਼ਾਅੱਲਾ ਉਸਤਾਦ ਹੋਰੀ ਅੱਛੇ ਤਰੀਕੇ ਨਾਲ ਗਾਈਡ ਕਰਦੇ ਨੇ। ਮੈਂ ਸਹੀ ਨਹੀਂ ਸਮਝਾ ਸਕਿਆ, ਮੇਰੇ ਨਾਲ ਰਾਬਤਾ ਕਰਨ ਇਨਸ਼ਾਅੱਲਾ ਮੈਂ। ਹਾਂਜੀ ਹਾਂਜੀ ਬਿਲਕੁਲ ਠੀਕ ਹੋ ਗਿਆ। ਤੇ ਇਹ ਇੱਕ ਮੁਖਤਸਰਨ ਜਿਹਾ ਮਤਲਬ ਇੱਕ ਇੰਟਰਵਿਊ ਸੀ, ਇਹਦੇ ਵਿੱਚ ਕਿੰਨਾ ਕਿਸੇ ਦੱਸ ਲੈਣਾ ਹੁੰਦਾ, ਤੇ ਤੁਸੀਂ ਬਾਈ ਉਸਤਾਦ ਹੋਰਾਂ ਨਾਲ ਰਾਬਤਾ ਰੱਖੋ ਤਾਂ ਕਿ ਤੁਹਾਡੀ ਅੱਛੇ ਤਰੀਕੇ ਨਾਲ ਬੇਲੋਸ ਜਿਹੜਾ ਨਾ ਉਹ ਗਾਈਡਨੈਂਸ ਉਸਤਾਦ ਲਈ ਤੁਹਾਨੂੰ ਦੇ ਸਕਣ। ਤੇ ਤਮਾਮ ਦੋਸਤਾਂ ਤੇ ਬਾਈਆਂ ਦਾ ਬਹੁਤ ਸ਼ੁਕਰੀਆ, ਤੁਸੀਂ ਵੀਡੀਓ ਵੇਖੀ ਹੈ। ਤੇ ਉਸਤਾਦ ਜੀ, ਆਖਰ ਤੇ ਮੈਂ ਤੁਹਾਨੂੰ ਇਹ ਕਹਾਂਗਾ ਕਿ ਕੀ ਪੈਗਾਮ ਦੇਣਾ ਚਾਹੁੰਦੇ ਹੋ ਸਾਡੇ ਦੋਸਤਾਂ ਨੂੰ? ਮੈਂ ਦੋਸਤਾਂ ਨੂੰ ਦੇਣਾ ਚਾਹੀਦਾ ਕਿ ਨਮਾਜ਼ ਪੜ੍ਹਨੀ ਚਾਹੀਦੀ ਹੈ, ਠੀਕ ਹੈ, ਨਮਾਜ਼ ਪੜ੍ਹੋ, ਮੌਤ ਤੋਂ ਮਤ ਭੁੱਲੋ, ਕਬੂਤਰ ਦੇ ਵਿੱਚ ਧੋਖਾ ਨਹੀਂ ਕਰਨਾ ਚਾਹੀਦਾ, 10 ਵਾਰੀ 100 ਵਾਰੀ ਅੜ ਜਾਓ, ਕਬੂਤਰ ਇਮਾਨਦਾਰੀ ਨਾਲ ਉਡਾਓ, ਸ਼ੌਕ ਬੜੇ ਤਰੀਕੇ ਨਾਲ ਕਰੋ, ਇਤਨਾ ਅੱਛਾ ਸ਼ੌਕ ਕਰੋ ਕਿ ਲੋਕ ਬਾਅਦ ਵਿੱਚ ਕਵਣ ਕੇ ਯਾਦ ਬਣਾਉਂਦੇ ਹੈ, ਮੁਖਾਲਫਾਂ ਨਾਲ ਵੀ ਬੜੇ ਪਿਆਰ ਔਰ ਅਦਬ ਨਾਲ, ਬੜੇ ਤਰੀਕੇ ਨਾਲ, ਇੱਜ਼ਤ ਨਾਲ ਪੇਸ਼ ਆਓ, ਛੋਟਾ ਹੈ ਚਾਹੇ ਵੱਡਾ ਹੈ, ਇਹ ਸ਼ੌਕ ਨੂੰ ਵਧਾਉਣਾ ਚਾਹੀਦਾ ਹੈ, ਇਹ ਸ਼ੌਕ ਬੜਾ ਅੱਛਾ ਹੈ, ਅਮਨ ਦਾ ਨਿਸ਼ਾਨ ਹੈ। ਬਿਲਕੁਲ, ਕਬੂਤਰ ਬਾਜ਼ ਬਹੁਤ ਅੱਛੇ ਹਨ, ਜਿਹੜੇ ਅੱਛੇ ਕੰਮ ਕਰਦੇ ਹਨ ਉਹਨਾਂ ਦਾ ਰਿਜ਼ਲਟ ਵੀ ਅੱਛਾ ਨਿਕਲਦਾ ਹੈ, ਇਨਸ਼ਾਅੱਲਾ ਅੱਲਾ ਨੂੰ ਯਾਦ ਕਰਕੇ ਜਿਹੜਾ ਆਦਮੀ ਨਮਾਜ਼ ਪੜ੍ਹ ਕੇ ਤਰੀਕੇ ਨਾਲ ਉਡਾਵੇਗਾ ਇਨਸ਼ਾਅੱਲਾ, ਤਰੀਕਾ ਜੋ ਵੀ ਹੈ ਇਹਨਾਂ ਦਾ ਸਮਝਣਾ ਚਾਹੀਦਾ ਹੈ, ਬਿਲਕੁਲ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਅਗਰ ਤੁਸੀਂ ਨਹੀਂ ਕਰਨੀ ਤਾਂ ਰਿਜ਼ਲਟ ਅੱਛਾ ਕੋਈ ਨਹੀਂ ਮਿਲਣਾ। ਵੈਰੀ ਗੁੱਡ, ਵੈਰੀ ਗੁੱਡ, ਮਤਲਬ ਹੈ ਕਿ ਮਿਹਨਤ ਸ਼ਰਤ ਹੈ, ਸ਼ਰਤ ਹੈ ਮਿਹਨਤ, ਉਹੀ ਦੁਨੀਆ ਦਾ ਕੰਮ ਹੈ ਨਾ, ਉਹਦੇ ਵਿੱਚ ਮਿਹਨਤ ਹੈ। ਹਾਂਜੀ ਇਨਸ਼ਾਅੱਲਾ, ਅਗਰ ਮਕਾਨ ਤੇ ਚੜ੍ਹਨਾ ਤੇ ਸੀੜੀਆਂ ਨੂੰ ਚੜ੍ਹਨਾ, ਤੁਸੀਂ ਜਲਦੀ ਕਰੋਗੇ ਨਾ ਜੀ ਜੀ, ਤੇ ਤੁਹਾਨੂੰ ਨੁਕਸਾਨ ਹੋਵੇਗਾ, ਇੱਕ ਇਨਸਾਨ ਦਾ ਬੱਚਾ 9 ਮਹੀਨੇ ਨੂੰ ਪੈਦਾ ਹੁੰਦਾ ਹੈ, ਬਿਲਕੁਲ ਡਾਕਟਰ ਕੁਛ ਪਹਿਲੇ ਵੀ ਪੈਦਾ ਕਰ ਸਕਦੇ, ਬਿਲਕੁਲ ਉਹ ਬੱਚੇ ਅਨਫਿਟ ਹੋਵੇਗਾ, ਅਨਫਿਟ ਹੋਵੇਗਾ, ਤੁਸੀਂ ਸ਼ਾਇਦ ਕੱਟ ਤੱਕ ਉਹ ਵੀ ਇਖਤਿਆਰ ਕਰੋਗੇ ਉਹਦੇ ਨੁਕਸਾਨ ਪਹੁੰਚੇਗਾ। ਹਾਂ ਬਿਲਕੁਲ, ਇਨਸ਼ਾਅੱਲਾ ਇਮਾਨਦਾਰੀ ਨਾਲ ਕਬੂਤਰ ਬਣਾਓਗੇ ਨਾ ਤੇ ਤੁਹਾਡੀ ਕਾਮਯਾਬੀ,
ਇਮਾਨਦਾਰੀ ਨਾਲ ਉਡਾਵੋਗੇ ਤੁਹਾਨੂੰ ਖੁਸ਼ੀ ਵੀ ਹੋਵੇਗੀ। ਬੇਈਮਾਨੀ ਨਾਲ ਸਾਰੀ ਜ਼ਿੰਦਗੀ ਤੁਸੀਂ ਛੱਡਦੇ ਰਹੋਗੇ, ਉਸ ਤੋਂ ਬਾਅਦ ਬੇਈਮਾਨੀ ਸਾਹਮਣੇ ਆ ਜਾਣੀ। ਵਾਹ ਜੀ ਵਾਹ, ਤੁਸੀਂ ਇਹ ਨਾ ਕਰੋ ਬੇਈਮਾਨੀ ਛੁੱਪ ਜਾਵੇ। ਹਾਂ ਨਹੀਂ, ਉਹ ਨਹੀਂ ਛੁੱਪਣੀ, ਬਾਕੀ ਸਹੀ ਗੱਲ ਹੈ। ਲਓ ਜੀ ਮਾਸ਼ਾਅੱਲਾ ਉਸਤਾਦ ਨੇ ਬਹੁਤ ਅੱਛਾ ਪੈਗਾਮ ਦਿੱਤਾ ਹੈ ਕਿ ਤੇ ਨਮਾਜ਼ ਪੜ੍ਹੋ, ਹਰ ਮੋਮਨ ਮੁਸਲਮਾਨ ਮਰਦ ਔਰਤ ਛੋਟੇ ਵੱਡੇ ਤੇ ਨਮਾਜ਼ ਫਰਜ਼ ਹੈ, ਨਮਾਜ਼ ਪੜ੍ਹੋ। ਉਸ ਤੋਂ ਇਲਾਵਾ ਕਬੂਤਰਬਾਜ਼ੀ ਦੇ ਵਿੱਚ ਕਿਸੇ ਕਿਸਮ ਦੀ ਬੇਈਮਾਨੀ ਨਾ ਕਰੋ, ਨਹੀਂ ਕਰਨੀ ਚਾਹੀਦੀ। ਹਾਂ ਬਿਲਕੁਲ, ਮਾਸ਼ਾਅੱਲਾ ਬੜੀ ਮਿਹਰਬਾਨੀ ਉਸਤਾਦ ਜੀ, ਅੱਲਾਹ ਪਾਕ ਤੁਹਾਨੂੰ ਸਲਾਮਤ ਰੱਖੇ। ਆਮੀਨ। ਤੇ ਕਿੰਨੇ ਇੱਕ ਦਿਨ ਤੁਸੀਂ ਹੋਰ ਚਨੇਉਟ ਚ ਆਏ ਹੋ? ਮੈਂ ਤਕਰੀਬਨ ਇੱਕ ਦਿਨ ਨਹੀਂ ਆ ਜੀ। ਇੱਕ ਦਿਨ ਨਹੀਂ ਹੋ? ਹਾਂ ਜੀ। ਹਾਂ ਫਿਰ ਮੈਂ ਜਾਣਾ ਹੈ, ਅਗਰ ਕੋਈ ਮੈਨੂੰ ਮਿਲਣਾ ਚਾਹੁੰਦਾ ਕੱਲ ਜੀ ਜੀ ਡਾਇਰੈਕਟ ਮੈਨੂੰ ਮਿਲਣਾ ਚਾਹੁੰਦਾ ਹੈ, ਇਨਸ਼ਾਅੱਲਾ ਮੈਂ ਉਹਨਾਂ ਨੂੰ ਟਾਈਮ ਦੇਸਾਂ। ਉਸ ਤੋਂ ਬਾਅਦ ਅਗਰ ਮੇਰੇ ਨਾਲ ਫੋਨ ਤੇ ਰਾਬਤਾ ਰੱਖੇ, ਬਿਲਕੁਲ ਡਾਇਰੈਕਟ ਮੈਨੂੰ ਮਿਲਣੇ ਨਾ, ਹਾਂ ਜੀ ਬਹੁਤ ਫਾਇਦਾ ਇਨਸਾਨ ਨੂੰ ਪਹੁੰਚਾ ਸਕਦਾ ਹੈ, ਬਹੁਤ ਜ਼ਿੰਦਗੀ ਦਾ ਕੋਈ ਪਤਾ ਕੋਈ। ਹਾਂ ਜੀ ਗੱਲ ਬਿਲਕੁਲ, ਕੋਈ ਚੀਜ਼ ਮੇਰੇ ਕੋਲ ਸਵਾਲ ਕਰਨਾ ਚਾਹੁੰਦਾ ਹੈ ਅੱਛੇ ਕਬੂਤਰ ਦੇ ਮੁਤਲਕ, ਉਡਾਨ ਦੇ ਮੁਤਲਕ, ਤਾਂ ਕਿ ਟਾਈਮ ਕੰਮ ਆਏ, ਮੈਂ ਕੁਝ ਚੀਜ਼ਾਂ ਨਹੀਂ ਬਤਾ ਸਕਿਆ। ਬਿਲਕੁਲ ਬਿਲਕੁਲ, ਤੇ ਬਤਾਉਣ ਨਾਲ ਨਹੀਂ, ਜਿੱਦਣ ਤਾਈਂ ਉਹਨੂੰ ਕੋਲ ਬਹਿ ਕੇ ਮੈਂ ਸਮਝਾਵਾਂਗਾ। ਇਨਸ਼ਾਅੱਲਾ ਮੈਂ ਜੋ ਅਲ ਬੇ ਜਾਣਨਾ ਨਾ ਜੀ ਜੀ, ਮੈਂ ਇਨਸ਼ਾਅੱਲਾ ਨੂੰ ਸਮਝਾਵਾਂਗਾ ਨੇਕ ਨੀਤੀ ਨਾਲ। ਮਾਸ਼ਾਅੱਲਾ ਮਾਸ਼ਾਅੱਲਾ, ਮੈਂ ਜਿਤਨੇ ਉਸਤਾਦ ਨੇ ਪਾਕਿਸਤਾਨ ਦੇ, ਮੈਂ ਉਹਨਾਂ ਦਾ ਇਤਰਾਮ ਕਰਨਾ, ਚਾਹੇ ਛੋਟੇ ਚਾਹੇ ਵੱਡੇ। ਹਾਂ ਜੀ ਹਾਂ ਜੀ, ਮੈਂ ਆਪ ਤੁਸੀਂ ਜੀ ਉਸ ਸਮੇਂ ਦਾ ਕਰ ਜਾਣਾ। ਵਾਹ, ਮੈਂ ਮਾਮੂਲੀ ਜਿਹਾ ਤਾਲਬ ਇਲਮ ਹਾਂ, ਮੈਂ ਨਾ ਮੁਕੰਮਲ ਆਦਮੀ ਹਾਂ, ਮੈਂ ਖੁਦ ਵੀ ਆਦੇ ਨਾਲ ਸਿੱਖ ਰਹੇ ਹਾਂ। ਵਾਹ ਜੀ, ਜੋ ਲੋਕ ਕੁਛ ਜਾਣਦੇ ਹੈ ਨਾ ਕਬੂਤਰਬਾਜ਼ੀ ਕੇ ਮੁਤਲਕ, ਉਹ ਕਹਤੇ ਹਮ ਕੁਛ ਵੀ ਨਹੀਂ ਜਾਣਤੇ, ਤੇ ਜੋ ਨਹੀਂ ਜਾਣਦੇ ਨਾ ਉਹ ਕਹਤੇ ਹੈ ਹਮ ਸਭ ਕੁਛ ਜਾਣਤੇ ਹੈ। ਯੇ ਵੋ ਖੇਲ ਨਹੀਂ ਹੈ ਜਿਸ ਤੇ ਬੱਚੇ ਖੇਡੇ। ਹਾਂ ਇਹ ਹੈ ਜੇ, ਇਹ ਉਹ ਖੇਲ ਨਹੀਂ ਜਿਹਦੇ ਨਾਲ ਬੱਚੇ ਖੇਲਣ, ਇਹ ਬੜਾ ਹੋਸ਼ੋ ਆਵਾਸ ਵਿੱਚ ਰਹਿ ਕੇ ਕਰਨਾ ਪੈਂਦਾ। ਕਬੂਤਰ ਇਨਸਾਨ ਦੀ ਗਲਤੀ ਨਾਲ ਕੱਢਿਆ ਜਾਣਾ, ਕਬੂਤਰ ਨਹੀਂ ਲਾਇਆ ਹੁੰਦਾ। ਵੈਰੀ ਗੁੱਡ ਵੈਰੀ ਗੁੱਡ, ਜ਼ਿਆਦਾ ਕਬੂਤਰ ਨਹੀਂ ਉਡਾਉਣੇ ਚਾਹੀਦੇ, ਉਹ ਆਪ ਹੀ ਕਬੂਤਰ ਉੱਤੇ ਲੜ ਕੇ ਦੇ। ਹਾਂ ਤੰਗ ਕਬੂਤਰ ਹੋਣਗੇ ਇਨਸ਼ਾਅੱਲਾ, ਚਾਰ ਪੰਜ ਉਹਨਾਂ ਦੇ ਨਾਲ ਨਰਮ ਕਬੂਤਰ ਛੱਡ ਦਿਓ, ਚਾਰ ਪੰਜ ਅੱਛੇ ਉਹਨਾਂ ਨੂੰ ਟ੍ਰੇਨਿੰਗ ਦਿਓ, ਪ੍ਰੈਕਟਿਸ ਦਿਓ, ਆਹਿਸਤਾ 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 ਆਹਿਸਤਾ, ਇਤਨਾ ਜਲਦੀ ਨਹੀਂ ਕਰਨਾ। ਪਰ ਥੋੜੇ ਕਬੂਤਰ ਛੱਡੋ ਤੇ ਅੱਛੇ ਕਬੂਤਰ ਰੱਖੋ, ਰੱਖੋ ਨਹੀਂ ਗੱਟਣਗੇ। 100 ਕਬੂਤਰ ਮੈਂ ਜ਼ਿੰਦਗੀ ਦੇ ਵਿੱਚ, ਆਪਣੀ ਪੂਰੀ ਜ਼ਿੰਦਗੀ ਦੇ ਅੰਦਰ ਮੈਂ 30 ਤੋਂ 35 ਕਬੂਤਰ ਨਹੀਂ ਲੱਗੇ। ਅੱਛਾ, ਮੈਂ ਦੰਡੀਆਂ ਦੇ ਵਿੱਚੋਂ ਲੈ ਕੇ ਕਬੂਤਰ ਬਸ ਜੀ ਉਡਾ ਕੇ ਮੈਂ ਵੇਚ ਦਿੱਤਾ। ਅੱਛਾ, ਉਹ ਲੈ ਜਾਓ ਉਹ, ਕਿਉਂਕਿ ਜਿਸ ਇਨਸਾਨ ਨੂੰ ਅਗਰ ਕਬੂਤਰ ਅੱਛੇ ਬੁਰੇ ਦਾ ਪਤਾ ਹੈ ਨਾ, ਉਹ ਫਿਰ ਲੈ ਲਵੇ, ਜਿਹਨੂੰ ਪਤਾ ਹੀ ਕੋਈ ਨਹੀਂ ਉਹਨੇ ਤਾਂ ਫਿਰ ਰੱਖਣਾ ਜੀ। ਬਾਕੀ ਜੋ ਉਸ ਤੋਂ ਬਾਅਦ ਅੱਛੇ ਘਰ ਦੇ ਜੋੜੇ ਬਣਾ ਦਿਓ, ਜੇਕਰ ਦੋ ਚਾਰ ਜੋੜੇ ਵੀ ਜ਼ਿੰਦਗੀ ਵਿੱਚ, ਦੋ ਤਿੰਨ ਜੋੜੇ ਵੀ ਬਣ ਜਾ ਬਣਨਾ, ਇਹ ਇਨਸ਼ਾਅੱਲਾ ਉਹਦੀ ਕਾਮਯਾਬੀ ਦਾ ਨਿਸ਼ਾਨ ਹੈ। ਵਾਹ ਕਿਆ ਵਾਹ, ਕਬੂਤਰ ਜ਼ਿਆਦਾ ਹੁੰਦੇ ਤੇ ਜ਼ਾਇਆ ਹੁੰਦੇ, ਇਤਨਾ 500 ਕਬੂਤਰ ਰੱਖ ਲੈਣਾ, ਬੱਚਾ ਵੀ ਫਿਰ ਉਹਦੇ ਵਿੱਚ 10-15 ਕਬੂਤਰ ਵੀ ਕੱਢ ਕੇ ਉਡਾ ਲਵੇਗਾ, ਉਹ ਕੋਈ ਐਡੀ ਮਰਦਿਆ ਕਾਰੀਗਰੀ ਨਹੀਂ, ਕਾਰੀਗਰੀ ਨਹੀਂ। ਦੂਜੇ ਨੰਬਰ ਤੇ ਮੈਂ ਅੱਲਾਹ ਤੋਂ ਡਰ ਕੇ ਆਖਦਾ ਪਿਆ, ਤੋਬਾ ਮੇਰੀ ਅਸਤਗਫਾਰ, ਮੈਂ ਅੱਲਾਹ ਤੋਂ ਡਰ ਕੇ ਪਿਆ ਕਹਿੰਦਾ, ਜ਼ਿੰਦਗੀ ਦਾ ਕੋਈ ਪਤਾ ਨਹੀਂ ਇਨਸਾਨ ਨੂੰ, ਅਗਰ ਕਿਸੇ ਦੇ ਕਬੂਤਰ ਖਰਾਬ ਹੋ ਜਾਂਦੇ ਉੱਡਣ ਲੱਗੇ, ਅੱਲਾਹ ਦੇ ਹੁਕਮ ਨਾਲ ਡਰ ਕੇ ਆਉਂਦਾ ਪਿਆ, ਕਰੋੜ ਵਾਰੀ ਅੱਲਾਹ ਤੋਂ ਮੈਂ ਡਰ ਕੇ ਪਿਆ ਕਹਿੰਦਾ, ਮੈਂ ਕਬੂਤਰ ਠੀਕ ਕਰਾਂਗਾ, ਮੇਰੇ ਖਰਾਬ ਹੋਇਆ ਕਬੂਤਰ ਆਦਮੀ ਐਡਾ ਆਸਾਨ ਨਹੀਂ ਠੀਕ ਕਰੇ। ਅੱਛਾ, ਅੱਲਾਹ ਦੇ ਹੁਕਮ ਨਾਲ। ਅੱਗੇ ਦੌਰ ਆਉਂਦਾ ਪਿਆ, ਇਤਨੇ ਅੱਛੇ ਕਬੂਤਰ ਉੱਡਣਗੇ
ਰਾਤੀ 9-9, 10-10, 11 ਵਜੇ ਬੈਠਣਗੇ। ਉਹ ਇਹ ਲੋਕਾਂ ਨੇ ਆਲੇ ਨੂੰ ਇਹਨਾਂ ਨੂੰ ਦੱਸਦੇ ਹੀ ਨਹੀਂ ਕਿ ਕਿਸ ਤਰ੍ਹਾਂ ਦਾ ਕਬੂਤਰ ਹੋਵੇ, ਕਿਹੜਾ ਕਬੂਤਰ ਰਾਤ ਨੂੰ ਘਰ ਬਹਿ ਸਕਦਾ, ਕਿਹੜਾ ਨਹੀਂ ਬਹਿੰਦਾ, ਕਿਹੜਾ ਕਬੂਤਰ ਹਵਾ ਦੇ ਵਿੱਚ ਅੱਛਾ ਉੱਡੇਗਾ। ਇਹ ਕਬੂਤਰ ਦੇ ਡਿਪੈਂਡ ਤੇ ਔਰ ਇਨਸਾਨ ਨੂੰ ਚਾਹੀਦਾ ਹੈ ਉਹ ਚੀਜ਼ਾਂ ਤੋਂ ਬਚੋ ਦੇਣੇ, ਇਨਸ਼ਾਅੱਲਾ ਕਾਮਯਾਬੀ ਹੋਵੇਗੀ। ਮੇਰੇ ਕੋਲ ਅਗਰ ਕੋਈ ਕਿਸੇ ਕਿਸਮ ਦਾ ਵਾਲੇ ਕੋਈ ਆਦਮੀ ਕੁਛ ਲੈਣਾ ਤਾਂ ਮੈਂ ਇਨਸ਼ਾਅੱਲਾ ਗਾਈਡ ਕਰਾਂਗਾ ਅੱਲਾ ਦੇ। ਵੈਰੀ ਵੈਰੀ। ਤੇ ਸਭ ਨੂੰ ਮੈਂ ਦੁਆ ਸਲਾਮ ਇਤਰਾਮ ਅਦਬ ਇਖਲਾਕ ਨਾਲ ਪੇਸ਼ ਕਰਨਾ। ਕੋਈ ਮੇਰੇ ਕੋਲੋਂ ਇੰਟਰਵਿਊ ਦੇ ਵਿੱਚ ਅਗਰ ਕਿਸੇ ਨੂੰ ਗੱਲ ਪਸੰਦ ਨਾ ਆਈ ਹੋਵੇ, ਮੈਂ ਕਰੋੜ ਵਾਰੀ ਉਹਦੀ ਮਾਫ਼ਰਤ ਚਾਹੁੰਦਾ। ਵਾਹ ਜੀ ਵਾਹ, ਕੀ ਬਾਤ। ਸਾਹਿਬ ਜੀ ਅੱਲਾ ਪਾਕ ਤੁਹਾਨੂੰ ਬੜਾ ਜ਼ਿਆਦਾ ਦਿੱਤਾ ਹੋਇਆ ਇਲਮ, ਅੱਲਾ ਪਾਕ ਤੁਹਾਨੂੰ ਸਲਾਮਤ ਵੀ ਰੱਖੇ, ਅੱਲਾ ਤੁਹਾਡੇ ਤੇ ਆਪਣਾ ਖਾਸ ਫਜ਼ਲੋ ਕਰਮ ਕਰੇ, ਤੇ ਬੜੀ ਮਿਹਰਬਾਨੀ ਤੁਸੀਂ ਸਾਨੂੰ ਟਾਈਮ ਦਿੱਤਾ, ਤੇ ਇਨਸ਼ਾਅੱਲਾ ਨੈਕਸਟ ਟਾਈਮ ਉਮੀਦ ਹੈ ਜਲਦੀ ਫਿਰ ਵੀ ਮਿਲਾਂਗੇ। ਤੇ ਦੋਸਤੋ ਤੁਹਾਡੇ ਵਾਸਤੇ ਇੱਕ ਬੜਾ ਕੀਮਤੀ ਵੀ ਇੰਟਰਵਿਊ ਜੇ, ਤੇ ਉਸਤਾਦ ਹੋਰੀ ਮਾਸ਼ਾਅੱਲਾ ਕਬੂਤਰ ਪਰਵਰਾਂ ਦਾ ਅਸਾਸਾ ਨੇ, ਤੇ ਉਸਤਾਦ ਹੋਰੀ ਮਾਸ਼ਾਅੱਲਾ ਇੱਕ ਸੀਨੀਅਰ ਉਸਤਾਦ ਨੇ ਜੀ, ਤੇ ਕੀਮੀਆਗਰੀ ਦੇ ਬਾਦਸ਼ਾਹ, ਇਹਨਾਂ ਨਾਲ ਅੱਜ ਇੰਟਰਵਿਊ ਦਾ ਮੌਕਾ ਮਿਲ ਗਿਆ। ਅੱਲਾ ਪਾਕ ਇਹਨਾਂ ਨੂੰ ਸਲਾਮਤ ਰੱਖੇ, ਨਾ ਸਾਨੂੰ ਟਾਈਮ ਦਿੱਤਾ, ਤੇ ਬੜੀ ਮਿਹਰਬਾਨੀ ਤੁਹਾਡੀ ਤਮਾਮ ਬਾਈਆਂ ਦੀ, ਤੇ ਬਹੁਤ ਸ਼ੁਕਰੀਆ ਜੀ। ਮਿਲੇਗਾ ਜੀ ਬ੍ਰੇਕ ਕੇ ਬਾਅਦ। ਓਕੇ ਜੀ, ਅੱਲਾ ਹਾਫਿਜ਼।